ਵੈਲਕਮ ਟੂ ਮਾਈ YouTube ਚੈਨਲ। ਅੱਜ ਅਸੀਂ ਡਿਵੀਜ਼ਿਬਿਲਿਟੀ ਕਰਾਂਗੇ। ਮੈਥਸ ਦਾ ਟੌਪਿਕ ਹੈ ਇਹ। ਡਿਵੀਜ਼ਿਬਿਲਿਟੀ ਅਸੀਂ ਚੈੱਕ ਕਰਾਂਗੇ ਕਿਹੜੇ ਨੰਬਰ ਜਿਹੜੇ ਅਸੀਂ ਬਿਨਾਂ ਦੇਖੇ ਦੱਸ ਸਕਦੇ ਹਾਂ ਕਿ ਇਹ ਇਸ ਨੰਬਰ ਤੇ ਡਿਵਾਈਡ ਹੋ ਜਾਣਗੇ। ਇਸ ਵੀਡੀਓ ਵਿੱਚ ਅਸੀਂ 2 ਤੋਂ ਲੈ ਕੇ 11 ਤੱਕ ਡਿਵੀਜ਼ਿਬਿਲਿਟੀ ਚੈੱਕ ਕਰਾਂਗੇ। ਅਗਲੀ ਵੀਡੀਓ ਦੇ ਵਿੱਚ ਅਸੀਂ 12 ਤੋਂ ਲੈ ਕੇ 20 ਤੱਕ ਡਿਵੀਜ਼ਿਬਿਲਿਟੀ ਚੈੱਕ ਕਰਾਂਗੇ। ਆਓ ਚੈੱਕ ਕਰਾਂ। ਸਭ ਤੋਂ ਪਹਿਲਾਂ ਅਸੀਂ 2 ਤੇ ਚੈੱਕ ਕਰਦੇ ਹਾਂ ਕਿ ਅਸੀਂ ਨੰਬਰ ਨੂੰ ਕਿਵੇਂ ਪਹਿਚਾਨ ਸਕਦੇ ਹਾਂ ਕਿ ਇਹ ਨੰਬਰ ਜਿਹੜਾ ਹੈ 2 ਨਾਲ डिवाइड हो जाएगा। क्लियर 2 ਸਾਡੇ ਕੋਲ ਨੰਬਰ ਹੈ 2। क्लियर ਹੁਣ ਅਸੀਂ 2 ਨਾਲ ਡਿਵੀਜ਼ਿਬਿਲਿਟੀ ਚੈੱਕ ਕਰਨ ਲੱਗੇ। ਸਭ ਤੋਂ ਪਹਿਲਾਂ ਅਗਰ ਕੋਈ ਨੰਬਰ ਹੈ ਸਾਡੇ ਕੋਲੇ, ਠੀਕ ਹੈ, ਕੋਈ ਵੀ ਨੰਬਰ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਕੋਈ ਲੈ ਲਓ, ਇਹ ਨੰਬਰ ਲੈ ਲਓ 5, ਹੈ ਨਾ, ਕੋਈ ਨੰਬਰ ਲੈ ਲੈਣਾ। ਕਲੀਅਰ ਅਸੀਂ ਇਸ ਦਾ ਲਾਸਟ ਵਾਲਾ, ਜਿਹਨੂੰ ਪੰਜਾਬੀ ਚ ਅਸੀਂ ਇਕਾਈ ਦਾ ਅੰਕ ਕਹਿੰਦੇ ਆ, ਇੰਗਲਿਸ਼ ਅਸੀਂ ਵਨਸ ਪਲੇਸ ਕਹਿੰਦੇ ਆ। ਵਨਸ ਡਿਜਿਟ ਹੈ ਜਿਹੜਾ ਸਾਡਾ, ਅਗਰ ਇਹ वाला डिजिट बिल्कुल लास्ट वाला, क्लियर, इकाई का अंक वो साडे कोले की है 0 है, 2 है, 4, 6 ਜਾਂ 8। क्लियर इन्हां पंजा नंबर्स ਦੇ ਵਿੱਚੋਂ, ਪੰਜੋ ਡਿਜਿਟਸ ਦੇ ਵਿੱਚੋਂ ਸਾਡੇ ਕੋਲੇ ਅਗਰ ਇਹ ਵਾਲਾ ਨੰਬਰ ਹੁੰਦਾ ਤਾਂ ਅਸੀਂ ਇਹ ਕਹਿ ਸਕਦੇ ਜਿਹੜਾ ਸਾਰਾ ਨੰਬਰ ਆ ਇਹ ਵਾਲਾ, ਇਹ ਸਾਰਾ 2 ਤੇ ਡਿਵਾਈਡ ਹੋ ਸਕਦਾ। ਦੇਖੋ ਇਸ ਨੰਬਰ ਦੇ ਲਾਸਟ ਤੇ ਕੀ ਹੈ 3 ਹੈ, ਹਨਾ, ਜਿਹੜਾ ਨੰਬਰ ਹੈ 31253 ਨੰਬਰ ਜਿਹੜਾ ਇਹਦੇ ਲਾਸਟ ਤੇ ਕੀ ਹੈ 3 ਹੈ। ਕੀ ਇਹਨਾਂ ਦੇ ਵਿੱਚੋਂ ਨੰਬਰ 3 ਹੈ? ਨਹੀਂ ਹੈ। ਜਾਂ ਤਾਂ 0 ਹੋਣਾ ਚਾਹੀਦਾ, ਜਾਂ 2 ਹੋਣਾ ਚਾਹੀਦਾ, ਜਾਂ 4 ਜਾਂ 6 ਜਾਂ 8। ਇਹਨਾਂ ਦੇ ਵਿੱਚੋਂ ਅਗਰ ਕੋਈ ਨੰਬਰ ਇੱਥੇ ਲਾਸਟ ਤੇ ਆਉਂਦਾ ਇਕਾਈ ਦਾ ਅੰਕ ਤਾਂ ਅਸੀਂ ਕਹਾਂਗੇ ਇਹ ਨੰਬਰ 2 ਨਾਲ ਡਿਵਾਈਡ ਹੋ ਸਕਦਾ। ਪਰ ਇਹਨਾਂ ਵਿੱਚੋਂ ਕੋਈ ਵੀ ਨੰਬਰ ਜਿਹੜਾ ਉਹ ਸਾਡੀ ਇਕਾਈ ਦਾ ਅੰਕ ਨਹੀਂ ਹੈ। ਇਸ ਲਈ ਜਿਹੜਾ ਇਹ ਨੰਬਰ ਆ, ਇਹ ਵਾਲਾ ਨੰਬਰ, ਇਹ 2 ਦੇ ਨਾਲ ਡਿਵਾਈਡ नहीं हो सकता। इन्हों ਅਸੀਂ 2 ਦੇ ਨਾਲ ਡਿਵਾਈਡ ਨਹੀਂ ਕਰ ਸਕਦੇ। ਕਲੀਅਰ ਫੋਰ ਐਗਜ਼ਾਮਪਲ ਲੈਣੇ ਆ ਅਸੀਂ ਕੋਈ ਨੰਬਰ ਲੈ ਲਓ। ਦੇਖੋ ਅਸੀਂ ਕਾਫੀ ਸਾਰੇ ਨੰਬਰ ਲੈਣੇ ਤੇ ਉਹਨਾਂ ਨੂੰ ਚੈੱਕ ਕਰਦੇ ਕਿ ਕਿਹੜੇ ਨੰਬਰ ਜਿਹੜੇ 2 ਨਾਲ ਡਿਵਾਈਡ ਹੋ ਜਾਣਗੇ, ਕਿਹੜੇ ਨਹੀਂ ਹੋਣਗੇ, ਨਾ। ਹੋਰ ਵੀ ਨੰਬਰ ਲਓ, ਇੰਨੇ ਸਾਰੇ ਨੰਬਰ ਲੈ ਲਓ, ਹੋਰ ਲੈ ਲਓ 9 ਕੁਝ ਲੈ ਲਓ। ਕਲੀਅਰ ਹੁਣ ਅਸੀਂ ਇਹਨਾਂ ਨੂੰ ਚੈੱਕ ਕਰਦੇ ਕਿ ਇਹਨਾਂ ਵਿੱਚੋਂ ਕਿਹੜੇ ਨੰਬਰ ਆ 2 ਨਾਲ ਡਿਵਾਈਡ ਹੋ ਜਾਣਗੇ ਤੇ ਕਿਹੜੇ ਨਹੀਂ ਹੋਣਗੇ। ਅਸੀਂ ਇਹਨਾਂ ਦੀ ਇਕਾਈ ਦਾ ਅੰਕ ਚੈੱਕ ਕਰਾਂਗੇ, ਇਹਨਾਂ ਦਾ ਅਸੀਂ ਵਨਸ ਪਲੇਸ ਚੈੱਕ ਕਰਾਂਗੇ, ਇਹ ਵਾਲੀ। ਕਲੀਅਰ ਹੁਣ ਅਸੀਂ ਇਸ ਦਾ ਨੰਬਰ ਚੈੱਕ ਕੀਤਾ, ਇਕਾਈ ਦਾ ਅੰਕ। ਦੇਖੋ ਇਕਾਈ ਦਾ ਅੰਕ ਕੀ ਹੈ 0। ਕੀ ਇਹਨਾਂ ਦੇ ਵਿੱਚੋਂ ਕੋਈ ਨੰਬਰ ਹੈ ਜੋ ਇਕਾਈ ਦੇ ਅੰਕ ਤੇ ਆਇਆ 0 ਹੈ? ਕਲੀਅਰ 0 2 4 6 8 ਇਹਨਾਂ ਚੋਂ ਕੋਈ ਵੀ ਹੈ ਅਸੀਂ ਕਹਾਂਗੇ 2 ਤੇ ਡਿਵਾਈਡ ਹੋ ਜਾਏਗਾ। ਸੋ ਇਹ ਨੰਬਰ ਕੀ ਹੈ 2 ਤੇ ਡਿਵਾਈਡ ਹੋ ਜਾਏਗਾ। ਅਸੀਂ ਨੂੰ ਡਿਵਾਈਡ ਕਰਕੇ ਨਾ ਦੇਖਿਆ, ਬਿਨਾਂ ਦੇਖੇ ਹੀ ਦੱਸਤਾ, ਬਿਨਾਂ ਡਿਵਾਈਡ ਕੀਤੇ ਹੀ ਦੱਸਤਾ ਕਿ ਨੰਬਰ 2 ਤੇ ਡਿਵਾਈਡ ਹੋ ਜਾਏਗਾ। ਹੋਰ ਦੇਖੋ 52 ਦੇ ਇਕਾਈ ਦਾ ਅੰਕ ਕੀ ਹੈ ਇਹਦਾ ਵਨਸ ਪਲੇਸ ਕੀ ਆ 2। ਕਲੀਅਰ 2 ਸਾਡਾ ਕੋਲ ਕੀ ਹੈ ਡਿਜਿਟ ਜੋ ਕੀ ਆ ਇਹਨਾਂ ਦੇ ਵਿੱਚੋਂ ਹੀ ਹੈ। ਇਹ ਈਵਨ ਨੰਬਰ ਹੈ, ਸੋ ਇਹ 52 ਵੀ 2 ਤੇ ਡਿਵਾਈਡ ਹੋ ਜਾਏਗਾ। 84 ਇਹਦੇ ਵੀ ਐਂਡ ਵਿੱਚ ਕੀ ਆ ਰਿਹਾ 4, ਇਹ ਵੀ ਕੀ ਹੈ ਇਹਨਾਂ ਦੇ ਵਿੱਚੋਂ ਹੀ ਹੈ। ਸੋ 2 0 2 4 8 6 ਜਿਹੜਾ ਇਹਨੇ ਡਿਜਿਟ ਸਾਡੇ ਇਹਨਾਂ ਦੇ ਵਿੱਚੋਂ ਹੀ ਹੈ, ਇਸ ਲਈ ਵੀ 2 ਤੇ ਡਿਵਾਈਡ ਹੋ ਜਾਏਗਾ। ਇਹਦੇ ਵਾਲਾ ਲਾਸਟ ਵਾਲਾ ਡਿਜਿਟ ਕੀ ਹੈ ਸਾਡੇ ਕੋਲੇ 7। ਦੇਖੋ ਇਹ 7 ਇਹਨਾਂ ਵਿੱਚੋਂ ਕੋਈ ਨਹੀਂ ਆ, ਸੋ ਇਹ ਨੰਬਰ ਜਿਹੜਾ 2 ਤੇ ਡਿਵਾਈਡ ਨਹੀਂ ਹੋਏਗਾ। ਕਲੀਅਰ ਅੱਗੇ ਕੀ ਆ 6 8 2 ਇਹਦਾ ਵੀ ਲਾਸਟ ਡਿਜਿਟ ਕੀ ਹੈ 2 ਆ, ਸੋ 2 ਇਹਨਾਂ ਦੇ ਵਿੱਚੋਂ ਹੀ ਆ, ਸੋ ਇਹ ਵੀ 2 ਤੇ ਡਿਵਾਈਡ ਹੋ ਜਾਏਗਾ। ਅੱਗੇ 9 3 9 ਇਹਦਾ ਲਾਸਟ ਡਿਜਿਟ ਕੀ ਆ 9, ਸੋ 9 0 2 4 6 8 ਇਹਨਾਂ ਦੇ ਵਿੱਚੋਂ ਨਹੀਂ ਹੈ, ਸੋ ਇਹ ਵਾਲਾ ਨੰਬਰ ਵੀ 2 ਤੇ ਡਿਵਾਈਡ ਨਹੀਂ ਹੋਏਗਾ। ਸੋ ਅਸੀਂ ਬਿਨਾਂ ਦੇਖੇ ਦੱਸਤਾ ਕਿ ਇਹਨਾਂ ਵਿੱਚੋਂ ਕਿਹੜੇ ਨੰਬਰ 2 ਤੇ ਡਿਵਾਈਡ ਹੋਣਗੇ, ਕਿਹੜੇ ਨਹੀਂ ਹੋਣਗੇ। ਜਦੋਂ ਅਸੀਂ ਪ੍ਰਾਈਮ ਫੈਕਟਰਸ ਬਣਾਉਣੇ ਆ, ਅਸੀਂ ਨਾ ਪਿੱਛੇ ਵੀ ਪ੍ਰਾਈਮ ਫੈਕਟਰਸ ਬਣਾਏ ਸੀ, ਅਸੀਂ ਦੇਖਿਆ ਸੀ ਕਿ 2 ਤੇ ਡਿਵਾਈਡ ਕਰਕੇ ਦੇਖਦੇ ਹਾਂ 3 ਨਾਲ 4 ਨਾਲ, ਤਾਂ ਉਹਦੇ ਵਿੱਚ ਅਸੀਂ ਬਿਨਾਂ ਦੇਖੇ, ਬਿਨਾਂ ਡਿਵਾਈਡ ਕੀਤੇ ਅਸੀਂ ਦੱਸ ਸਕਾਂਗੇ ਡਿਵਾਈਡ ਹੋ ਜਾਏਗਾ। ਸੋ ਅਸੀਂ ਨੂੰ ਡਿਵਾਈਡ ਕੀਤੇ ਬਿਨਾਂ ਹੀ ਡਿਵਾਈਡ ਮਤਲਬ ਉਹਦਾ ਆਨਸਰ ਲਿਖ ਦਾਂਗੇ। ਕਲੀਅਰ ਸਾਨੂੰ ਪਤਾ ਲੱਗ ਜਾਏਗਾ ਕਿ 2 ਨਾਲ ਡਿਵਾਈਡ ਹੋਇਆ, ਅਸੀਂ ਇਹਨੂੰ 2 ਨਾਲ ਹੀ ਡਿਵਾਈਡ ਕਰਾਂਗੇ, ਹੋਰ ਨਹੀਂ ਡਿਵਾਈਡ ਕਰਾਂਗੇ। ਜੇ ਸਾਨੂੰ ਪਤਾ ਲੱਗੇ ਵੀ 2 ਤੇ ਨਹੀਂ ਡਿਵਾਈਡ ਹੁੰਦਾ ਤਾਂ ਫਿਰ ਅਸੀਂ ਅੱਗੇ ਉਹਨੂੰ ਚੈੱਕ ਕਰਾਂਗੇ। ਜੇ ਸਾਨੂੰ ਨੰਬਰ ਦੇਖ ਕੇ ਪਤਾ ਲੱਗ ਗਿਆ ਕਿ ਇਹਦਾ ਲਾਸਟ ਜਿਹੜਾ ਇਕਾਈ ਦਾ ਅੰਕ ਕੀ ਹੈ ਉਹ ਕੀ ਆ 0 2 4 6 ਜਾਂ 8 ਆ, ਤਾਂ ਅਸੀਂ ਬਿਨਾਂ ਦੇਖੇ ਉਸ ਨੂੰ 2 ਨਾਲ ਡਿਵਾਈਡ ਕਰ ਦੇਵਾਂਗੇ। ਕਲੀਅਰ ਇਸ ਸਾਡੇ ਨਾਲ 2 ਨਾਲ ਡਿਵਾਈਡ ਹੋਣ ਵਾਲੇ ਨੰਬਰ। ਕਲੀਅਰ ਕਿੱਦਾਂ ਚੈੱਕ ਕਰ ਸਕਦੇ ਕਿ ਨੰਬਰ 2 ਨਾਲ ਡਿਵਾਈਡ ਹੋ ਜਾਏਗਾ। ਅੱਗੇ ਦੇਖੋ ਹੁਣ ਅਸੀਂ ਚੈੱਕ ਕਰਦੇ ਹਾਂ 3 ਦੇ ਨਾਲ। ਪਹਿਲਾਂ ਅਸੀਂ 2 ਨਾਲ ਡਿਵੀਜ਼ਿਬਿਲਿਟੀ ਚੈੱਕ ਕੀਤੀ ਆ, ਹੁਣ ਅਸੀਂ ਚੈੱਕ ਕਰਦੇ ਹਾਂ 3 ਦੇ ਨਾਲ। ਠੀਕ ਹੈ 3 ਦੇ ਨਾਲ ਕੀ ਰੂਲ ਆ ਸਾਡੇ ਕੋਲੇ, ਕਿੱਦਾਂ ਅਸੀਂ ਦੱਸ ਸਕਦੇ ਹਾਂ ਕਿ ਨੰਬਰ 3 ਨਾਲ ਡਿਵਾਈਡ ਹੋ ਜਾਏਗਾ, ਬਿਨਾਂ ਡਿਵਾਈਡ ਕੀਤੇ ਦੱਸ ਸਕਦੇ ਹਾਂ ਵੀ ਹੋ ਜਾਏਗਾ। ਕਲੀਅਰ ਅਸੀਂ ਕੁਝ ਨੰਬਰ ਲੈਣੇ ਆ, ਕੋਈ ਨੰਬਰ ਲਓ ਹੋਰ। मैं नंबर लिया 6 4
275 क्लियर, ये नंबर ले लिया क्लियर। 64,275 नंबर लिया मैं। ਇਹ ਦੇਖਦੇ ਕਿ 3 ਨਾਲ ਡਿਵੀਜ਼ੀਬਲ ਹੈਗਾ ਜਾਂ ਨਹੀਂ। ਇਸ ਨੂੰ ਕਿਵੇਂ ਦੇਖ ਕੇ ਦੱਸ ਸਕਦੇ ਆ ਵੀ ਹੋਏਗਾ ਡਿਵਾਈਡ ਜਾਂ ਨਹੀਂ। ਤੁਸੀਂ ਕੀ ਕਰਨਾ, ਇਹਦੇ ਸਾਰੇ ਡਿਜਿਟ ਚੱਕ ਲੈਣੇ ਕੱਲਾ ਕੱਲਾ। 6 ਸਭ ਨੂੰ ਐਡ ਕਰ ਦੇਣਾ 6 4 2 7 5 ਇਹਨਾਂ ਨੂੰ ਐਡ ਕਰਕੇ ਦੇਖੋ ਕੀ ਬਣਿਆ 6 4 10 2 12 12 ਦੀ 7 19 19 ਤੇ 5 ਕਿੰਨਾ ਹੋ ਗਿਆ ਸਾਡੇ ਕੋਲੇ 24 ਕਿੰਨਾ ਬਣ ਗਿਆ ਸਾਡੇ ਕੋਲੇ 24 24 ਬਣ ਗਿਆ। ਹੁਣ ਅਸੀਂ ਇਹ ਦੇਖਣਾ ਜਿਹੜਾ ਸਾਡਾ ਇਹਨਾਂ ਦਾ ਸਮ ਬਣਾ ਸਾਰੇ ਡਿਜਿਟਸ ਦਾ ਸਮ ਬਣਿਆ ਕਿ ਉਹ 3 ਤੇ ਡਿਵਾਈਡ ਹੋ ਸਕਦਾ ਕਿ ਨਹੀਂ। ਅਗਰ ਜੇ 24 3 ਤੇ ਡਿਵਾਈਡ ਹੁੰਦਾ ਤਾਂ ਅਸੀਂ ਕਿਹੜਾ ਇਹ ਸਾਰਾ ਨੰਬਰ ਵੀ 3 ਤੇ ਡਿਵਾਈਡ ਹੋ ਜਾਏਗਾ। ਹੁਣ ਦੇਖੋ ਸਾਡੇ ਕੋਲ 24 ਕੀ ਹੁੰਦਾ ਅਸੀਂ ਸਿੱਧਾ ਡਿਵਾਈਡ ਕਰ ਦਿੰਦੇ 3 ਤੇ। ਸੋ ਕੀ ਬਣਿਆ 8 3 ਦਾ ਕਿੰਨਾ ਹੁੰਦਾ ਸਾਡੇ ਕੋਲੇ 24 ਮਤਲਬ ਜਿਹੜਾ ਇਹ ਸਮ ਇਹਨਾਂ ਦਾ ਇਹ 3 ਤੇ ਡਿਵਾਈਡ ਹੋ ਗਿਆ। that means ਕੀ ਹੈ ਸਾਡੇ ਕੋਲੇ ਜਿਹੜਾ ਇਹ ਨੰਬਰ ਆ ਇਹ ਵਾਲਾ ਇਹ ਵੀ 3 ਤੇ ਡਿਵਾਈਡ ਹੋ ਜਾਏਗਾ। ਇਹਨੂੰ ਅਸੀਂ ਬਿਨਾਂ ਡਿਵਾਈਡ ਕੀਤੇ ਦੱਸ ਸਕਦੇ ਕਲੀਅਰ। ਹੋਰ ਐਗਜ਼ਾਮਪਲ ਲੈਣੇ ਅਸੀਂ ਕੋਈ ਇੱਕ ਹੋਰ ਨਵੀਂ ਐਗਜ਼ਾਮਪਲ ਲਓ। ਅਸੀਂ ਨੰਬਰ ਲੈਣ ਲੱਗੇ ਆ ਕੋਈ ਨੰਬਰ ਲੈਣਾ ਆਪਾਂ ਚੈੱਕ ਕਰਦੇ ਵੀ ਹੋਏਗਾ ਜਾਂ ਨਹੀਂ ਹੋਏਗਾ ਕਲੀਅਰ। ਨੰਬਰ ਹੈ ਸਾਡੇ ਕੋਲੇ 3 9 5 8 3 ਚਲੋ ਇਹਦਾ ਨੰਬਰ ਲੈ ਲਓ 39,583 ਕਲੀਅਰ। ਹੁਣ ਅਸੀਂ ਇਹਨਾਂ ਦੇ ਸਾਰੇ ਡਿਜਿਟ ਨੂੰ ਚੈੱਕ ਕਰਦੇ ਆ ਉਹਨਾਂ ਨੂੰ ਐਡ ਕਰਦੇ ਆ ਕਲੀਅਰ। ਐਡ ਕਰੋ 3 9 5 8 3 ਹੁਣ ਇਹਨਾਂ ਸਾਰਿਆਂ ਦਾ ਸਮ ਕਰਦੇ ਆ। ਸਾਰਿਆਂ ਦਾ ਸਮ ਕਰਕੇ ਸਾਡੇ ਕੋਲ ਕੀ ਬਣਿਆ ਦੇਖੋ ਧਿਆਨ ਨਾਲ 9 3 12 12 5 17 17 ਤੇ 8 ਉਸ ਤੋਂ ਬਾਅਦ ਸਾਡੇ ਕੋਲੇ 3 ਇਹਨਾਂ ਸਾਰਿਆਂ ਨੂੰ ਜੋੜ ਕੇ ਕੀ ਬਣਾਇਆ ਧਿਆਨ ਨਾਲ ਦੇਖੋ ਤਾਂ 28 ਬਣਿਆ। ਕਿੰਨਾ ਬਣਿਆ ਸਾਡੇ ਕੋਲ 28 ਬਣਿਆ। ਹੁਣ ਅਸੀਂ 28 ਨੂੰ ਚੈੱਕ ਕਰਦੇ ਕਿ ਇਹ 3 ਨਾਲ ਡਿਵੀਜ਼ੀਬਲ ਹੈਗਾ। ਦੇਖੋ ਜਿਹੜਾ 28 ਆ ਕਿ ਇਹਨੂੰ 3 ਨਾਲ ਡਿਵਾਈਡ ਕਰ ਸਕਦੇ ਅਸੀਂ ਕਿ ਨਹੀਂ ਕਰ ਸਕਦੇ 3 ਨਾਲ ਹਨਾ 9 ਤੀਆ 27 ਹਨਾ ਕਿੰਨਾ ਬਚੇਗਾ ਸਾਡੇ ਕੋਲੇ 1 ਬਚ ਗਿਆ ਮਤਲਬ ਇਹ ਡਿਵਾਈਡ ਨਹੀਂ ਹੋਇਆ। ਇਸ ਨੂੰ ਅਸੀਂ 28 ਨੂੰ 3 ਨਾਲ ਡਿਵਾਈਡ ਨਹੀਂ ਕਰ ਸਕਦੇ। that means ਜਿਹੜਾ ਇਹ ਨੰਬਰ ਆ ਸਾਡੇ ਕੋਲੇ 39,583 ਇਹ ਵੀ 3 ਨਾਲ ਡਿਵਾਈਡ ਨਹੀਂ ਹੋਏਗਾ ਕਲੀਅਰ। ਸੋ ਕੀ ਕਰਨਾ ਸੀ ਉਹਦੇ ਸਾਰੇ ਡਿਜਿਟ ਚੱਕਣੇ ਆ ਉਹਨਾਂ ਨੂੰ ਐਡ ਕਰਨਾ ਜੋ ਸਮ ਆਇਆ ਅਗਰ ਉਹ 3 ਨਾਲ ਡਿਵਾਈਡ ਹੋ ਸਕਦਾ ਤਾਂ ਉਹ ਨੰਬਰ ਵੀ 3 ਨਾਲ ਡਿਵਾਈਡ ਹੋ ਜਾਏਗਾ। ਮੇਨ ਨੰਬਰ ਵੀ ਸਾਡਾ 3 ਨਾਲ ਡਿਵਾਈਡ ਹੋ ਜਾਏਗਾ ਕਲੀਅਰ। ਮੈਂ ਕੁਝ ਇੱਥੇ ਐਗਜ਼ਾਮਪਲਸ ਲਿਖਣ ਲੱਗੀ ਹਾਂ ਤੁਸੀਂ ਇਹਨਾਂ ਨੂੰ ਸੋਲਵ ਕਰਕੇ ਦੇਖਿਓ ਕਿ ਇਹਨਾਂ ਦੇ ਵਿੱਚੋਂ ਕਿਹੜੇ ਕਿਹੜੇ ਜਿਹੜੇ 3 ਨਾਲ ਡਿਵਾਈਡ ਹੋ ਸਕਦੇ ਆ ਕਿਹੜੇ ਕਿਹੜੇ ਨਹੀਂ ਹੋ ਸਕਦੇ। ਤੁਸੀਂ ਖੁਦ ਚੈੱਕ ਕਰਕੇ ਦੇਖੋ ਵੀਡੀਓ ਨੂੰ ਪੌਜ਼ ਕਰੋ ਪੌਜ਼ ਕਰਕੇ ਫਿਰ ਇਹਨੂੰ ਕਰਕੇ ਦੇਖੋ ਕਲੀਅਰ। ਤੇ ਮੈਂ 3 ਨੰਬਰ ਲਿਖਿਆ ਤਿੰਨੋਂ ਨੰਬਰ ਨੂੰ ਚੈੱਕ ਕਰੋ ਕਿ 3 ਨਾਲ ਡਿਵੀਜ਼ੀਬਲ ਹੈਗੇ ਆ ਜਾਂ ਨਹੀਂ ਹੈਗੇ ਕਲੀਅਰ। ਹੁਣ ਅਸੀਂ ਅੱਗੇ ਦੇਖਦੇ ਹਾਂ ਅਗਲਾ ਨੰਬਰ 4 ਚੈੱਕ ਕਰੋ। ਹੁਣ ਸਾਡੇ ਕੋਲ ਹੈਗਾ 4 ਦੇਖੋ ਵੀ ਧਿਆਨ ਨਾਲ 4 ਦੀ ਡਿਵੀਜ਼ੀਬਿਲਟੀ ਅਸੀਂ ਕਿੱਦਾਂ ਚੈੱਕ ਕਰ ਸਕਦੇ ਹਾਂ। ਕੋਈ ਨੰਬਰ ਲੈ ਲਓ ਅਸੀਂ 2-3 ਐਗਜ਼ਾਮਪਲ ਲੈਣੇ ਆ। ਇੱਕ ਨੰਬਰ ਲੈ ਲਓ 9 6 8 5 2 ਚਲੋ ਇਹ ਲੈ ਕਲੀਅਰ। ਇੱਕ ਹੋਰ ਲਵਾਂਗੇ ਅਸੀਂ 6 1 3 9 4 ਕਲੀਅਰ ਕਲੀਅਰ ਬਈ। ਹੁਣ ਕੀ ਕਰਨਾ ਹੁਣ ਅਸੀਂ ਚੈੱਕ ਇਹਦੇ ਪਿਛਲੇ 2 ਡਿਜਿਟ ਚੱਕਣੇ ਟੈਂਸ ਤੇ ਮਤਲਬ ਦਹਾਈ ਤੇ ਇਕਾਈ ਠੀਕ ਆ। ਆ ਨੰਬਰ ਦੇ ਵਿੱਚ ਚੱਕ ਲੈਂਦੇ ਅਸੀਂ ਦਹਾਈ ਤੇ ਇਕਾਈ 2 ਡਿਜਿਟ ਪਿਛਲੇ ਚੱਕਣੇ ਆ। ਜਿਹੜੇ ਪਿਛਲੇ 2 ਡਿਜਿਟਸ ਨੇ ਸਾਡੇ ਕੋਲੇ ਅਗਰ ਇਹ 4 ਨਾਲ ਡਿਵਾਈਡ ਹੋ ਗਏ ਤਾਂ ਸਾਰਾ ਨੰਬਰ 4 ਨਾਲ ਡਿਵਾਈਡ ਹੋ ਜਾਏਗਾ ਅਦਰਵਾਈਜ਼ ਬਾਕੀ ਵੀ ਡਿਵਾਈਡ ਨਹੀਂ ਹੋਏ। ਦੇਖੋ ਵੀ ਹੁਣ ਅਸੀਂ 52 ਆ 52 ਨੂੰ ਡਿਵਾਈਡ ਕਰਨਾ 4 ਕਲੀਅਰ। ਜੇ ਤਾਂ ਇਹ 4 ਤੇ ਡਿਵਾਈਡ ਹੋ ਗਿਆ ਤਾਂ ਸਾਰਾ ਨੰਬਰ ਹੀ 4 ਤੇ ਡਿਵਾਈਡ ਹੋ ਜਾਏਗਾ। ਅਗਰ ਇਹ 52 ਹੀ ਡਿਵਾਈਡ ਨਹੀਂ ਹੋਇਆ ਤਾਂ ਬਾਕੀ ਨੰਬਰ ਨੇ ਵੀ 4 ਤੇ ਡਿਵਾਈਡ ਨਹੀਂ ਹੋਣਾ। ਚੈੱਕ ਕਰਦੇ ਅਸੀਂ ਦੇਖੋ 52 ਕਲੀਅਰ 4 1 ਦਾ 4 1 ਬਚਿਆ 2 4 3 12 ਕਲੀਅਰ। that means ਇਹ 4 ਤੇ ਡਿਵਾਈਡ ਹੋ ਗਿਆ। ਆਨਸਰ ਸਾਡਾ ਕੀ ਆਇਆ 13 ਆਇਆ ਡਿਵਾਈਡ ਹੋ ਗਿਆ। 52 4 ਨਾਲ ਡਿਵਾਈਡ ਹੋ ਗਿਆ that means ਜਿਹੜਾ ਇਹ ਸਾਰਾ ਨੰਬਰ 96,852 ਹੈ ਨਾ 96,852 ਜੋ ਨੰਬਰ ਆ ਇਹ ਵੀ 4 ਤੇ ਡਿਵੀਜ਼ੀਬਲ ਹੈ। ਇਹ 4 ਤੇ ਡਿਵਾਈਡ ਹੋ ਜਾਏਗਾ ਕਲੀਅਰ। ਇੱਕ ਐਗਜ਼ਾਮਪਲ ਹੋਰ ਅਸੀਂ ਜਿਹੜੀ ਅਗਲੀ ਲਈ ਆ ਉਹਨੂੰ ਸੋਲਵ ਕਰਦੇ ਹਾਂ। ਹੁਣ ਸਾਡੇ ਕੋਲ ਆ 61,394 ਕਲੀਅਰ। ਹੁਣ ਅਸੀਂ ਇਹਨੂੰ ਚੈੱਕ ਕਰਦੇ ਹਾਂ ਕਿ ਇਹ 4 ਤੇ ਡਿਵੀਜ਼ੀਬਲ ਹੈ ਜਾਂ ਨਹੀਂ। ਇਹਦੇ ਪਿਛਲੇ 2 ਡਿਜਿਟ ਚੱਕੋ ਕਿਹੜੇ ਪਿਛਲੇ 2 ਡਿਜਿਟ ਸਾਡੇ ਕੋਲੇ 94 ਇਹਨੂੰ ਅਸੀਂ ਹੁਣ 4 ਤੇ ਡਿਵਾਈਡ ਕਰਕੇ ਦੇਖਦੇ ਹਾਂ। ਅਗਰ ਇਹ 4 ਤੇ ਡਿਵਾਈਡ ਹੋ ਗਿਆ ਤਾਂ ਸਾਰਾ ਨੰਬਰ ਵੀ 4 ਤੇ ਡਿਵਾਈਡ ਹੋ ਜਾਏਗਾ। ਕਰਕੇ ਦੇਖੋ
4 to the 9 4 to the 8 1 ठीक है 4 3 the 12 बच गए 2 होया देखो ये 4 ਤੇ ਡਿਵਾਈਡ ਹੀ ਨਹੀਂ ਹੋਇਆ ਚ ਰਿਮਾਈਂਡਰ ਬਚ ਗਿਆ 2 that means ਇਹਨੂੰ 4 ਨਾਲ ਅਸੀਂ ਡਿਵਾਈਡ ਨਹੀਂ ਕਰ ਸਕੇ this mean ਕਿ ਸਾਡਾ ਜਿਹੜਾ ਸਾਰਾ ਨੰਬਰ ਆ ਇਹ ਵਾਲਾ ਇਹ ਵੀ 4 ਤੇ ਡਿਵਾਈਡ ਨਹੀਂ ਹੋਏਗਾ ਕਲੀਅਰ ਅਗਰ ਇਹ ਡਿਵਾਈਡ ਹੋ ਜਾਂਦਾ ਤਾਂ ਬਾਕੀ ਪੂਰੇ ਨੰਬਰ ਨੇ ਵੀ ਡਿਵਾਈਡ ਹੋ ਜਾਣਾ ਸੀ ਕਲੀਅਰ ਮੈਂ ਦੋ ਤਿੰਨ ਐਗਜ਼ਾਮਪਲਸ ਲਿਖਣ ਲੱਗੀ ਆ ਤੁਸੀਂ ਉਹਨਾਂ ਨੂੰ ਕਰਕੇ ਦੇਖਿਓ ਵੀ ਡਿਵਾਈਡ ਹੁੰਦੇ ਆ ਜਾਂ ਨਹੀਂ ਕਲੀਅਰ ਕੁਝ ਐਗਜ਼ਾਮਪਲਸ ਲਿਖੋ ਫਰਸਟ ਹੈਗੀ ਆ ਕੁਝ ਨੰਬਰ ਲਿਖਦੇ ਆਪਾਂ 618 ਚਲੋ ਇਹਨੂੰ ਲੈ ਲਓ ਛੋਟਾ ਨੰਬਰ ਲੈਣੇ ਨਾ 3 2 3 1 4 ਇੱਕ ਹੋਰ ਲੈ ਲਓ 35056 ਸੋ ਮੈਂ ਇਹ ਤਿੰਨ ਐਗਜ਼ਾਮਪਲਸ ਲਿਖੀਆਂ ਇਹਨਾਂ ਨੂੰ ਤੁਸੀਂ ਡਿਵਾਈਡ ਕਰਕੇ ਦੇਖਿਓ ਵੀ ਇਹ 4 ਤੇ ਡਿਵੀਜ਼ਲ ਹੁੰਦੇ ਆ ਜਾਂ ਨਹੀਂ ਕਲੀਅਰ ਹੁਣ ਅਸੀਂ ਅੱਗੇ ਦੇਖਦੇ ਹਾਂ 5 ਤੇ ਡਿਵੀਜ਼ਿਬਿਲਟੀ 4 ਤੋਂ ਬਾਅਦ 5 ਤੇ ਦੇਖਦੇ ਹਾਂ ਦੇਖੋ 5 ਦੀ ਡਿਵੀਜ਼ਿਬਿਲਟੀ ਬਹੁਤ ਆਸਾਨ ਹੈ ਜਿੱਦਾਂ 2 ਦੀ ਆਸਾਨ ਸੀ 5 ਦੀ ਡਿਵੀਜ਼ਿਬਿਲਟੀ ਵੀ ਬਹੁਤ ਆਸਾਨ ਅਗਰ ਕੋਈ ਨੰਬਰ ਹੈ ਨਾ ਹੋਵੇ ਜਿਸ ਦੇ ਲਾਸਟ ਵਾਲਾ ਡਿਜਿਟ ਕੀ ਹੋਵੇ 0 ਹੋਵੇ ਜਾਂ 5 ਜਿਹਨੂੰ ਅਸੀਂ ਇਕਾਈ ਦਾ ਅੰਕ ਕਹਿੰਦੇ ਆ ਇਕਾਈ ਕੀ ਹੋਵੇ 0 ਹੋਵੇ ਜਾਂ 5 ਹੋਵੇ ਹੈ ਨਾ ਵਨਸ ਪਲੇਸ ਹੁੰਦੀ ਹੈ ਜਿਹੜੀ ਉਹ ਕੀ ਹੋਵੇ 0 ਹੋਵੇ ਜਾਂ 5 ਹੋਵੇ ਤਾਂ ਅਸੀਂ ਸਿੱਧਾ ਕਹਿ ਸਕਦੇ ਹਾਂ ਕਿ ਨੰਬਰ 5 ਤੇ ਡਿਵਾਈਡ ਹੋ ਜਾਏਗਾ ਕਲੀਅਰ ਹੁਣ ਸੋਲਵ ਕਰਕੇ ਨਹੀਂ ਦੇਖਣਾ ਅੱਜ ਸੋਲਵ ਕਰਨ ਵਾਲਾ ਕੁਝ ਵੀ ਨਹੀਂ ਹੈ ਕੁਝ ਵੀ ਡਿਵਾਈਡ ਨਹੀਂ ਕਰਨਾ ਅਸੀਂ ਹੁਣ ਕਾਫੀ ਸਾਰੇ ਨੰਬਰ ਲੈਣੇ ਆ ਤਾਂ ਉਹਨਾਂ ਤੋਂ ਚੈੱਕ ਕਰਦੇ ਹਾਂ ਕਿਹੜੇ ਨੰਬਰ 5 ਤੇ ਡਿਵਾਈਡ ਹੋਣਗੇ ਕਿਹੜੇ ਨਹੀਂ 65 ਲੈ ਲਓ 195 ਲੈ ਲਓ 94 ਲੈ ਲਓ ਹੋਰ ਲੈ ਲਓ ਜਿਹੜੇ ਮਰਜ਼ੀ ਲੈ ਲਓ ਆਪਣੇ ਕੋਲ ਜੋ ਦਿਲ ਕਰਦਾ ਤੁਹਾਡਾ ਨੰਬਰ ਲੈ ਲਓ ਠੀਕ ਹੈ 75 ਲੈ ਲਓ 1 2 8 4 ਨਾ 4 ਲੈ ਲਓ ਹੋਰ ਲੈ ਲਓ ਕੋਈ 2 3 0 ਇੰਨੇ ਸਾਰੇ ਨੰਬਰ ਲਏ ਮੈਂ ਇਹਨਾਂ ਤੋਂ ਚੈੱਕ ਕਰਦੇ ਹਾਂ ਕਿਹੜੇ ਜਿਹੜੇ ਉਹ 5 ਨਾਲ ਡਿਵੀਜ਼ੀਬਲ ਹੈਗੇ ਕਿਹੜੇ ਨਹੀਂ ਅਸੀਂ ਸਭ ਦਾ ਕਿਹੜਾ ਨੰਬਰ ਦੇਖਣਾ ਇਕਾਈ ਦਾ ਇਕਾਈ ਪਿਛਲਾ ਕੀ ਇਹਦਾ ਇਕਾਈ ਦਾ ਅੰਕ 0 ਜਾਂ 5 ਹੈ ਯੈਸ ਹੈ ਦੈਟ ਮੀਨਸ ਇਹ ਨੰਬਰ 5 ਤੇ ਡਿਵਾਈਡ ਹੋ ਜਾਏਗਾ ਕੀ ਇਸ ਦਾ ਇਕਾਈ ਦਾ ਅੰਕ 0 ਜਾਂ 5 ਹੈ 5 ਹੈ ਇਹ ਵੀ ਨੰਬਰ 5 ਤੇ ਡਿਵਾਈਡ ਹੋ ਜਾਏਗਾ ਇਸ ਨੰਬਰ ਦਾ ਇਕਾਈ ਦਾ ਅੰਕ ਦੇਖੋ 5 ਦਾ 0 ਹੈ ਨਹੀਂ ਹੈ ਇਹ 4 ਹੈ ਦੈਟ ਮੀਨਸ ਇਹ ਨੰਬਰ 5 ਤੇ ਡਿਵਾਈਡ ਨਹੀਂ ਹੋਇਆ ਇਸ ਨੰਬਰ ਨੂੰ ਦੇਖੋ ਇਹਦਾ ਇਕਾਈ ਦਾ ਇਹ ਨੰਬਰ ਵੀ ਨਹੀਂ ਹੋਏਗਾ ਅਗਲੇ ਨੰਬਰ ਦਾ ਇਕਾਈ ਦਾ ਅੰਕ 0 ਜਾਂ 5 ਹੈ ਯੈਸ ਇਹਦਾ 5 ਹੈ ਦੈਟ ਮੀਨਸ ਇਹ ਨੰਬਰ ਜਿਹੜਾ 5 ਨਾਲ ਡਿਵੀਜ਼ੀਬਲ ਹੈ ਨੈਕਸਟ ਦੇਖੋ ਕੀ ਇਸ ਦਾ ਇਕਾਈ ਦਾ ਅੰਕ ਜਿਹੜਾ ਵਨਸ ਜਿਹੜੀ ਨੰਬਰ ਹੈ ਦਾ ਵਨਸ ਨੰਬਰ ਹੈ ਕੀ ਉਹ 0 ਜਾਂ 5 ਹੈ ਨਹੀਂ ਜਾਂ 4 ਹੈ ਦੋਨਾਂ ਚੋਂ ਕੋਈ ਨਹੀਂ ਹੈ ਦੈਟ ਮੀਨਸ ਇਹ ਨੰਬਰ ਵੀ 5 ਨਾਲ ਡਿਵੀਜ਼ੀਬਲ ਨਹੀਂ ਹੈ ਨੈਕਸਟ ਹੈਗਾ 230 ਕੀ ਇਸ ਦਾ ਇਕਾਈ ਦਾ ਅੰਕ 0 ਜਾਂ 5 ਹੈ ਯੈਸ ਇਹਦਾ ਇਕਾਈ ਦਾ ਅੰਕ ਕੀ ਹੈ 0 ਦੀ ਵਨਸ ਡਿਜਿਟ ਜਿਹੜਾ ਕੀ ਹੈ 0 ਹੈ ਦੈਟ ਮੀਨਸ ਇਹ ਨੰਬਰ ਵੀ 5 ਨਾਲ ਡਿਵੀਜ਼ੀਬਲ ਹੈ ਸੋ 5 ਨਾਲ ਡਿਵੀਜ਼ੀਬਿਲਟੀ ਚੈੱਕ ਕਰਨੀ ਬਹੁਤ ਆਸਾਨ ਹੈ 2 ਨਾਲ ਹੋਈ 5 ਨਾਲ ਹੋਗੀ ਇਸ ਤਰ੍ਹਾਂ 10 ਨਾਲ ਵੀ ਇਦਾਂ ਹੀ ਹੋਏਗੀ ਉਹਦੇ ਵਿੱਚ ਵੀ ਕੋਈ ਸੋਲਵ ਨਹੀਂ ਕਰਨਾ ਜਸਟ ਲਾਸਟ ਡਿਜਿਟ ਚੈੱਕ ਕਰਨਾ ਕੀ ਹੈ ਉਹ ਦੇਖ ਕੇ ਅਸੀਂ ਦੱਸ ਸਕਦੇ ਹਾਂ ਕਿ ਨੰਬਰ ਇਸ ਨੰਬਰ ਨਾਲ ਡਿਵਾਈਡ ਹੋ ਜਾਏਗਾ ਕਲੀਅਰ ਹੁਣ ਅਸੀਂ ਚੈੱਕ ਕਰਦੇ ਅੱਗੇ 5 ਤੋਂ ਬਾਅਦ 6 ਦੇ ਨਾਲ ਕਲੀਅਰ ਹੁਣ ਅਸੀਂ ਡਿਵੀਜ਼ੀਬਿਲਟੀ ਚੈੱਕ ਕਰਨ ਲੱਗੇ ਹਾਂ 6 ਕਿਹੜਾ ਨੰਬਰ 6 ਦੇ ਨਾਲ ਡਿਵਾਈਡ ਹੋ ਜਾਏਗਾ ਕਲੀਅਰ ਅਗਰ ਕੋਈ ਨੰਬਰ 2 ਤੇ 3 ਦੋਨਾਂ ਨਾਲ ਹੀ ਡਿਵੀਜ਼ੀਬਲ ਹੈ ਤਾਂ ਉਹ 6 ਨਾਲ ਵੀ ਡਿਵਾਈਡ ਹੋ ਜਾਏਗਾ ਠੀਕ ਹੈ 2 ਜਾਂ 3 ਨਹੀਂ ਬੋਲਿਆ ਮੈਂ ਕੀ ਬੋਲਿਆ 2 ਅਤੇ 3 ਮਤਲਬ ਦੋਨਾਂ ਨਾਲ 2 ਨਾਲ ਵੀ ਡਿਵੀਜ਼ੀਬਲ ਆ 3 ਨਾਲ ਵੀ ਡਿਵੀਜ਼ੀਬਲ ਆ ਦੈਨ ਉਹ ਨੰਬਰ ਕੀ ਹੋਏਗਾ ਸਾਡਾ 6 ਦੇ ਨਾਲ ਵੀ ਡਿਵੀਜ਼ੀਬਲ ਹੋ ਜਾਏਗਾ ਕਲੀਅਰ ਹੋ ਦੇਖੋ ਕੋਈ ਨੰਬਰ ਲੈਣੇ ਅਸੀਂ ਕੋਈ ਨੰਬਰ ਲੈ ਲਿਆ ਆਪਣੇ ਕੋਲ ਲੈ ਲਓ 24 ਲੈ ਲਾ ਛੋਟਾ ਜਿਹਾ ਨੰਬਰ ਲੈਂਦੇ ਆਪਾਂ ਕਲੀਅਰ ਇਹਦੀ ਅਸੀਂ ਡਿਵੀਜ਼ੀਬਿਲਟੀ 2 ਨਾਲ ਵੀ ਚੈੱਕ ਕਰਦੇ ਹਾਂ 3 ਨਾਲ ਵੀ ਕੀ ਇਹ ਨੰਬਰ 2 ਨਾਲ ਡਿਵੀਜ਼ੀਬਲ ਹੈ ਯੈਸ ਕਿਉਂਕਿ ਇਹਦਾ ਲਾਸਟ ਡਿਜਿਟ ਕੀ ਆ 4 ਹੈ ਇਵਨ ਆ ਇਸ ਕਰਕੇ 2 ਨਾਲ ਡਿਵੀਜ਼ੀਬਲ ਹੈ ਕਲੀਅਰ ਇਟ ਇਜ਼ ਡਿਵੀਜ਼ੀਬਲ ਬਾਈ 2 ਠੀਕ ਹੈ 2 ਨਾਲ ਡਿਵੀਜ਼ੀਬਲ ਹੈ 2 ਨਾਲ ਇਹਨੂੰ ਡਿਵਾਈਡ ਕਰ ਸਕਦੇ ਹਾਂ ਹੁਣ ਅਸੀਂ ਇਹਦੀ ਡਿਵੀਜ਼ੀਬਿਲਟੀ ਚੈੱਕ ਕਰਦੇ ਹਾਂ 3 ਦੇ ਨਾਲ 3 ਦੇ ਨਾਲ ਅਸੀਂ ਕਿੱਦਾਂ ਅਸੀਂ ਚੈੱਕ ਕਰ ਸਕਦੇ ਹਾਂ ਠੀਕ ਹੈ ਦੋਨੋਂ ਡਿਜਿਟ ਲਓ 24 ਦੇ ਦੋਨੋਂ ਡਿਜਿਟ 2 ਤੇ 4 ਇਹਨਾਂ ਨੂੰ ਐਡ ਕਰੋ ਜਿੱਦਾਂ ਅਸੀਂ ਪਿੱਛੇ ਚੈੱਕ ਕਰਕੇ ਨਾ 3 ਨਾਲ ਡਿਵੀਜ਼ੀਬਿਲਟੀ ਕੀਤੀ ਆ ਦੋਨੋਂ ਡਿਜਿਟ ਚੱਕੋ ਜਿੰਨੇ ਵੀ ਮਤਲਬ ਡਿਜਿਟ ਆ ਇਹਦੇ ਚ 2 ਆ 2 ਚੱਕੋ ਜਿੰਨੇ ਵੀ ਡਿਜਿਟ ਹੈਗੇ ਸਾਰੇ ਦੇ ਸਾਰੇ ਚੱਕੋ ਕਿਸੇ ਨੰਬਰ ਦੇ ਉਹਨਾਂ ਨੂੰ ਐਡ ਕਰੋ ਤੇ ਚੈੱਕ ਕਰੋ ਆਨਸਰ ਕੀ ਆਇਆ ਜੇ ਆਨਸਰ 6 ਨਾਲ ਜੋ ਆਨਸਰ ਸਾਡੇ ਕੋਲ 6 ਆਇਆ ਇਹ 3 ਨਾਲ ਡਿਵੀਜ਼ੀਬਲ ਹੈ ਠੀਕ ਹੈ ਜਿਹੜਾ ਵੀ ਸਮ ਆਏਗਾ ਆਨਸਰ ਉਹ ਅਗਰ 3 ਨਾਲ ਡਿਵੀਜ਼ੀਬਲ ਹੈ ਤਾਂ ਸਾਡਾ ਇਹ 24 ਵੀ
3 ਨਾਲ ਡਿਵੀਜ਼ੀਬਲ ਹੋਏਗਾ। ਦੇਖੋ 6 ਨੂੰ 3 ਨਾਲ ਡਿਵੀਜ਼ੀਬਲ ਹੈਗਾ ਕਿ ਨਹੀਂ ਹੈਗਾ, ਬਿਲਕੁਲ ਹੈਗਾ। ਅਸੀਂ 6 ਨੂੰ ਅਗਰ 3 ਨਾਲ ਡਿਵਾਈਡ ਕਰਦੇ ਤਾਂ ਕਿੰਨਾ ਆਂਸਰ ਆਇਆ 2। ਦੈਟ ਮੀਨਸ 2 ਨਾਲ ਵੀ ਡਿਵਾਈਡ ਹੋ ਗਿਆ, 3 ਨਾਲ ਵੀ ਹੋ ਗਿਆ। ਅਗਰ ਅਸੀਂ ਬੋਲਿਆ ਕਿ ਕੋਈ ਨੰਬਰ 2 ਨਾਲ ਵੀ ਡਿਵੀਜ਼ੀਬਲ ਆ ਤੇ 3 ਨਾਲ ਵੀ ਹੈ, ਦੈਨ ਉਹ ਨੰਬਰ ਕੀ ਆ 6 ਨਾਲ ਵੀ ਡਿਵੀਜ਼ੀਬਲ ਆ। ਤਾਂ ਹੁਣ ਦੇਖੋ ਸਾਡੇ ਕੋਲ ਕੀ ਬਣਿਆ, ਫਿਰ 2 ਨਾਲ ਵੀ ਡਿਵੀਜ਼ੀਬਲ ਹੈ, ਠੀਕ ਹੈ, 3 ਨਾਲ ਵੀ ਡਿਵੀਜ਼ੀਬਲ ਹੈ। ਦੈਟ ਮੀਨਸ ਅਗਰ ਕੋਈ ਨੰਬਰ 2 ਨਾਲ ਡਿਵੀਜ਼ੀਬਲ ਵੀ ਹੈ, 3 ਨਾਲ ਡਿਵੀਜ਼ੀਬਲ ਵੀ ਹੈ, ਦੈਟ ਮੀਨਸ ਉਹ ਨੰਬਰ 6 ਦੇ ਨਾਲ ਵੀ ਡਿਵੀਜ਼ੀਬਲ ਹੋਏਗਾ। ਕਲੀਅਰ। ਅਸੀਂ ਦੀਆਂ ਕੁਝ ਐਗਜ਼ਾਮਪਲ ਹੋਰ ਵੀ ਲੈਣੇ ਆ, ਸੋਲਵ ਕਰਕੇ ਦੇਖਾਂਗੇ। ਇੱਕ ਕੋਈ ਹੋਰ ਐਗਜ਼ਾਮਪਲ ਲੈਣੇ ਆਪਾਂ। ਕਲੀਅਰ। ਕੋਈ ਹੋਰ ਨੰਬਰ ਲੈ ਲਓ ਸਾਡੇ ਕੋਲ, ਅਸੀਂ ਚੈੱਕ ਹੀ ਕਰਨਾ, ਕੁਝ ਨਹੀਂ ਕਰਨਾ ਹੋਰ। ਸਾਡੇ ਕੋਲੇ ਨੰਬਰ 27 2070 ਇਹਨੂੰ ਚੈੱਕ ਕਰਦੇ ਕਿ 2 ਨਾਲ ਤੇ 3 ਨਾਲ ਡਿਵੀਜ਼ੀਬਲ ਹੈ, ਜੇ ਹੋਇਆ ਤਾਂ ਫਿਰ ਕੀ ਹੋਏਗਾ, ਇਹ 6 ਨਾਲ ਵੀ ਡਿਵੀਜ਼ੀਬਲ ਹੋਏਗਾ। ਕਲੀਅਰ। ਦੇਖੋ ਵੀ ਇਹਦਾ ਲਾਸਟ ਵਾਲਾ ਡਿਜਿਟ ਕੀ, ਸਭ ਤੋਂ ਪਹਿਲਾਂ 0 ਹੈ, ਇਹ ਕੀ ਹੋ ਗਿਆ, ਈਵਨ ਹੋ ਗਿਆ। 0 2 4 6 8 ਅਗਰ ਉਹਦੇ ਵਿੱਚ ਲਾਸਟ ਡਿਜਿਟ ਆਉਂਦਾ ਤਾਂ ਅਸੀਂ ਕਹਿੰਦੇ ਹਾਂ 2 ਨਾਲ ਡਿਵੀਜ਼ੀਬਲ ਹੈ। ਦੈਟ ਮੀਨਸ ਇਹ ਨੰਬਰ ਜਿਹੜਾ ਸਾਡੇ ਕੋਲੇ 2070 ਕੀ ਆ, ਇਸ ਡਿਵੀਜ਼ੀਬਲ ਬਾਏ 2। ਕਿਤਾ ਕਲੀਅਰ ਆ, ਠੀਕ ਹੈ। ਇੱਕ ਕੰਡੀਸ਼ਨ ਤਾਂ ਸੀ ਸਾਡੀ ਜਿਹੜੀ ਆ ਉਹ ਫੁੱਲਫਿਲ ਹੋ ਗਈ ਹੋਈ ਆ, ਠੀਕ ਹੈ, ਪੂਰੀ ਹੋ ਗਈ ਹੋਈ ਆ। ਅਗਲਾ ਚੈੱਕ ਕਰਦੇ ਕੀ ਹੈ, 3 ਨਾਲ ਵੀ ਡਿਵੀਜ਼ੀਬਲ ਆ, ਚੈੱਕ ਕਰਦੇ ਹਾਂ। 3 ਨਾਲ ਡਿਵੀਜ਼ੀਬਿਲਟੀ ਚੈੱਕ ਕਰਨ ਵਾਸਤੇ ਤੇ ਕੀ ਕਰਦੇ ਹੁੰਦੇ ਆ, ਅਸੀਂ ਇਹਦੇ ਸਾਰੇ ਦੇ ਸਾਰੇ ਡਿਜਿਟ ਚੱਕਾਂਗੇ। 0 ਜਿੰਨੇ ਵੀ 2 0 7 0 ਸਾਰੇ ਚੱਕੇ, ਕਿੰਨਾ ਆਇਆ ਸਮ ਸਾਡੇ ਕੋਲ 2 0 7 0, ਸਾਰਿਆਂ ਦਾ ਸਮ ਕਿੰਨਾ ਆਇਆ ਸਾਡੇ ਕੋਲੇ 2 9 ਕਿੰਨਾ ਆਇਆ ਸਾਡੇ ਕੋਲੇ 9 ਆਇਆ। ਕਿ 9 3 ਨਾਲ ਡਿਵੀਜ਼ੀਬਲ ਹੈ, ਯੈਸ। ਅਗਰ ਅਸੀਂ 9 ਨੂੰ 3 ਨਾਲ ਡਿਵੀਜ਼ੀਬਲ ਡਿਵਾਈਡ ਕਰਦੇ ਸਾਡੇ ਕੋਲ ਕੀ ਆਨਸਰ ਆਇਆ 3। ਦੈਟ ਮੀਨਸ 9 ਕੀ ਆ 3 ਦੇ ਨਾਲ ਡਿਵੀਜ਼ੀਬਲ ਹੈ ਨਾ। ਹੁਣ ਦੇਖੋ ਦੋਨੋਂ ਕੰਡੀਸ਼ਨ ਸਾਡੀਆਂ ਕੰਪਲੀਟ ਹੋ ਗਈਆਂ, 2 ਨਾਲ ਡਿਵੀਜ਼ੀਬਲ ਵੀ ਹੈ, 3 ਨਾਲ ਡਿਵੀਜ਼ੀਬਲ ਹੈ। ਦੈਟ ਮੀਨਸ ਅਸੀਂ ਕੀ ਕਹਿ ਸਕਦੇ ਹਾਂ, ਜੋ ਸਾਡਾ ਨੰਬਰ ਹੈ ਉਹ 6 ਦੇ ਨਾਲ ਵੀ ਡਿਵਾਈਡ ਹੋਏਗਾ ਹੀ ਹੋਏਗਾ, ਇਹ ਸ਼ੋਰ ਆ। ਕਲੀਅਰ, ਠੀਕ ਹੈ। ਇਸ ਨੂੰ ਚੈੱਕ ਕਰਕੇ ਦੇਖੋ ਵੀ ਕੀ ਇਹ 6 ਨਾਲ ਡਿਵਾਈਡ ਹੁੰਦਾ ਜਾਂ ਨਹੀਂ ਹੁੰਦਾ, ਮਤਲਬ ਇਹਦੀ ਦੋ ਡਿਵੀਜ਼ੀਬਿਲਟੀ ਚੈੱਕ ਕਰਨੀਆਂ ਪੈਣੀਆਂ, 2 ਨਾਲ ਵੀ ਤੇ 3 ਦੇ ਨਾਲ ਵੀ। ਕਲੀਅਰ। ਚਲੋ ਹੁਣ ਅਸੀਂ 7 ਨਾਲ ਡਿਵੀਜ਼ੀਬਿਲਟੀ ਚੈੱਕ ਕਰਦੇ ਹਾਂ। ਕਲੀਅਰ। ਅਸੀਂ ਕਿਹੜੇ ਨੰਬਰ ਨੂੰ ਦੱਸ ਸਕਦੇ ਹਾਂ ਬਿਨਾਂ ਦੇਖੇ ਕਿ 7 ਨਾਲ ਡਿਵੀਜ਼ੀਬਲ ਹੈ, ਚੈੱਕ ਕਰਦੇ ਸੀ। ਅਸੀਂ ਕੋਈ ਨੰਬਰ ਲੈਣ ਲੱਗੇ ਆ, ਮੈਂ ਨੰਬਰ ਲੈਣ ਲੱਗੀ ਆ 6804। ਕਲੀਅਰ। ਇਹ ਨੰਬਰ ਲਿਆ। ਹੁਣ ਅਸੀਂ ਇਹਨੂੰ ਚੈੱਕ ਕਰਦੇ ਆ ਵੀ ਕੀ ਇਹ 7 ਦੇ ਨਾਲ ਡਿਵੀਜ਼ੀਬਲ ਹੈ ਜਾਂ ਨਹੀਂ ਹੈ। ਕਲੀਅਰ। ਦੇਖੋ ਜਦੋਂ ਇਸ ਤਰ੍ਹਾਂ ਦੇ ਕੁਐਸਚਨਾਂ ਨੂੰ ਅਸੀਂ ਕੀ ਕਰਨਾ, ਉਦੋਂ ਅਸੀਂ ਕੀ ਕਰਨਾ, ਇਹਦਾ ਜਿਹੜਾ ਇਕਾਈ ਦਾ ਅੰਕ ਆ ਹਨਾ, ਵਨਸ ਜਿਹੜਾ ਸਾਡੇ ਕੋਲ ਡਿਜਿਟ ਆ ਉਹਨੂੰ ਅਸੀਂ ਲੱਗ ਕਰ ਲੈਣਾ, ਬਾਕੀ ਸਾਰੇ ਨੂੰ ਅਸੀਂ ਲੱਗ ਕਰ ਲੈਣਾ। ਕਲੀਅਰ। ਮੈਂ 680 ਨੂੰ ਲੱਗ ਕਰਤਾ, ਇਹਨੇ ਨੰਬਰ ਨੂੰ, ਇਹਨਾਂ ਨੂੰ ਲੱਗ ਕਰਤਾ। ਕਲੀਅਰ। ਹੁਣ ਜਿਹੜਾ ਸਾਡਾ ਇਕਾਈ ਦਾ ਅੰਕ ਹੈ ਨੂੰ ਅਸੀਂ ਡਬਲ ਕਰਨਾ, ਇਹਨੂੰ ਅਸੀਂ 2 ਨਾਲ ਮਲਟੀਪਲਾਈ ਕੀਤਾ, ਸਾਡੇ ਕੋਲ ਕਿੰਨਾ ਆ ਗਿਆ 8 ਆ ਗਿਆ। ਜਿਹੜਾ ਇਹ 8 ਆਇਆ ਸਾਡੇ ਕੋਲ, ਇਹਨੂੰ ਇਸ ਪੂਰੇ ਨੰਬਰ ਚੋਂ 680 ਜੋ ਅਸੀਂ ਮਾਈਨਸ ਕਰਤਾ, ਸਾਡੇ ਕੋਲ ਕਿੰਨਾ ਬਣ ਗਿਆ 672, 672 ਸਾਡੇ ਕੋਲ ਬਚ ਗਿਆ। ਹੁਣ ਜਿਹੜਾ ਇਹ ਨੰਬਰ ਆ ਗਿਆ, ਅਗਰ ਇਹ ਨੰਬਰ ਸਾਡਾ 7 ਨਾਲ ਡਿਵੀਜ਼ੀਬਲ ਹੈ ਤਾਂ ਅਸੀਂ ਕਹਿ ਸਕਦੇ ਪੂਰਾ 6804 ਨੰਬਰ, ਪੂਰੇ ਦਾ ਪੂਰਾ ਉੱਪਰਲਾ ਨੰਬਰ ਸਾਰੇ ਦਾ ਸਾਰਾ ਕੀ ਹੋਏਗਾ 7 ਨਾਲ ਡਿਵੀਜ਼ੀਬਲ ਹੋਏਗਾ। ਹੁਣ ਅਸੀਂ ਚੈੱਕ ਕਰਦੇ ਹਾਂ ਕਿ 672 ਸਾਡੇ ਕੋਲੇ ਉਹ 7 ਨਾਲ ਡਿਵੀਜ਼ੀਬਲ ਹੈ। ਹੁਣ ਅਸੀਂ ਚੈੱਕ ਕਰਦੇ ਹਾਂ, ਚਲ ਡਿਵਾਈਡ ਕਰ 672 ਨੂੰ ਅਸੀਂ 7 ਦੇ ਨਾਲ ਡਿਵੀਜ਼ੀਬਲ ਕਰਦੇ, ਠੀਕ ਹੈ। 9 ਤੇ ਗਿਆ 4 6 4 42। ਕਲੀਅਰ। ਤਾਂ ਇਹ ਨੰਬਰ ਜਿਹੜਾ 672 ਹੈ ਕੀ ਹੋ ਗਿਆ 7 ਤੇ ਡਿਵਾਈਡ ਹੋ ਗਿਆ। ਦੈਟ ਮੀਨਸ ਹੁਣ ਸਾਡਾ ਪੂਰੇ ਦਾ ਪੂਰਾ ਇਹ ਨੰਬਰ ਜਿਹੜਾ 6804, ਇਹਨੂੰ ਅਸੀਂ ਬਿਨਾਂ ਦੇਖੇ ਕਹਿ ਸਕਦੇ ਹਾਂ ਕਿ ਇਹ ਵੀ 7 ਦੇ ਨਾਲ ਡਿਵਾਈਡ ਹੋਏਗਾ। ਕਲੀਅਰ। ਕੀ ਕਰਨਾ, ਅਸੀਂ ਕੁਝ ਵੀ ਨਹੀਂ ਕਰਨਾ, ਅਸੀਂ ਇਕਾਈ ਦਾ ਅੰਕ ਅਲੱਗ ਰੱਖ ਲੈਣਾ, ਬਾਕੀ ਸਾਰਾ ਜਿੰਨਾ ਵੀ ਬਚਿਆ ਜੋ ਪਿੱਛੇ ਬਚ ਗਿਆ ਸਾਰਾ ਇੱਕ ਪਾਸੇ ਰੱਖ ਲੈਣਾ। ਜਿਹੜਾ ਇਕਾਈ ਦਾ ਅੰਕ ਨੂੰ ਡਬਲ ਕਰਕੇ ਬਾਕੀ ਸਾਰੇ ਚੋਂ ਮਾਈਨਸ ਕਰਤਾ। ਸੋ ਜਿਹੜਾ ਮਾਈਨਸ ਕੀਤਾ ਹੋਇਆ ਆਨਸਰ ਅਗਰ ਇਹ 7 ਨਾਲ ਡਿਵੀਜ਼ੀਬਲ ਹੈ ਤਾਂ ਪੂਰੇ ਦਾ ਪੂਰਾ ਨੰਬਰ ਵੀ 7 ਨਾਲ ਡਿਵੀਜ਼ੀਬਲ ਹੋਏਗਾ। ਕਲੀਅਰ। ਅਸੀਂ ਹੁਣ ਹੋਰ ਦੇਖਦੇ ਹਾਂ ਕੁਐਸਚਨ, ਛੋਟਾ ਜਿਹਾ ਕੁਐਸਚਨ ਲਓ, ਜ਼ਿਆਦਾ ਵੱਡਾ ਨਹੀਂ ਲੈਂਦੇ ਸੀ, ਠੀਕ ਹੈ। ਮੈਂ ਲੈ ਲੱਗਿਆ 137। ਕਲੀਅਰ। ਕਲੀਅਰ। ਹੁਣ ਕੀ ਕਰੋ, ਤੁਸੀਂ ਧਿਆਨ ਨਾਲ ਦੇਖੋ, 137 ਲੈ ਲਓ, ਚਲੋ ਹੋਰ ਲੈ ਲਓ, ਥੋੜਾ ਜਿਹਾ ਇੱਕ ਨੰਬਰ ਹੋਰ ਵੱਡਾ ਕਰ ਲੈਂਦੇ, ਇੰਨਾ ਲੈ ਲਓ। ਕਲੀਅਰ। ਹੁਣ ਦੇਖੋ ਅਸੀਂ ਕੀਤਾ, ਪਿਛਲਾ ਡਿਜਿਟ ਅਲੱਗ ਕਰ ਲਿਆ, ਅਗਲਾ ਅਲੱਗ ਕਰ ਦਿਓ। ਇਹੀ ਕੀਤਾ ਸੀ ਪਹਿਲਾਂ ਵੀ ਅਸੀਂ ਕਿ ਲਾਸਟ ਵਾਲਾ ਅਲੱਗ ਕਰ ਦੋ, ਬਾਕੀ ਨੰਬਰ ਅਲੱਗ ਕਰ ਲਓ, ਔਰ ਲਾਸਟ ਵਾਲੇ ਨੂੰ ਡਬਲ ਕਰ ਦਿਓ, ਇਹਨੂੰ 2 ਨਾਲ ਮਲਟੀਪਲਾਈ ਕਰ ਦਿਓ, ਆਨਸਰ ਕਿੰਨਾ ਆ ਗਿਆ 2 ਹੀ ਆ ਗਿਆ।
ਇਹ ਵਾਲੇ 2 ਨੂੰ ਅਸੀਂ ਇਹਦੇ ਚੋਂ ਕੀ ਕਰਤਾ ਮਾਈਨਸ ਕਰਤਾ, ਸੋ ਆਨਸਰ ਕਿੰਨਾ ਆ ਗਿਆ 135 ਆ ਗਿਆ। ਹੁਣ ਅਸੀਂ ਚੈੱਕ ਕਰਦੇ ਕਿ ਜਿਹੜਾ 135 ਆਇਆ ਕੀ ਇਹ 7 ਨਾਲ ਡਿਵੀਜ਼ੀਬਲ ਹੈ। ਅਗਰ ਇਹ 7 ਨਾਲ ਡਿਵੀਜ਼ੀਬਲ ਹੋ ਗਿਆ ਤਾਂ ਇਹ ਸਾਰਾ ਨੰਬਰ ਵੀ 7 ਨਾਲ ਡਿਵਾਈਡ ਹੋ ਜਾਏਗਾ। ਚੈੱਕ ਕਰਦੇ ਅਸੀਂ 7 ਠੀਕ ਹੈ। ਹੁਣ ਦੇਖੋ ਸਾਡੇ ਕੋਲ ਕੀ ਬਣ ਗਿਆ 63 ਬਣ ਗਿਆ। ਸੋ ਰਿਮਾਈਂਡਰ ਬਚ ਗਿਆ 2। ਕਲੀਅਰ ਕਿ 2 ਬਚਣ ਤੋਂ ਬਾਅਦ ਸਾਡੇ ਕੋਲ ਇਹ ਡਿਵਾਈਡ ਹੋਇਆ ਨਹੀਂ। ਜਦੋਂ 2 ਬਚ ਗਿਆ ਰਿਮਾਈਂਡਰ ਆ ਗਿਆ ਤਾਂ ਦੈਟ ਮੀਨਸ ਇਹ 7 ਦੇ ਨਾਲ ਡਿਵਾਈਡ ਨਹੀਂ ਹੋਇਆ। ਦੈਟ ਮੀਨਸ ਜਿਹੜਾ ਸਾਡੇ ਕੋਲ 135 ਆ ਇਹ ਸਾਡੇ ਕੋਲੇ 7 ਨਾਲ ਡਿਵਾਈਡ ਨਹੀਂ ਹੋਇਆ। 8 ਦੇ ਨਾਲ ਚੈੱਕ ਕਰਦੇ ਹਾਂ ਅਸੀਂ ਕਿ ਕਿਹੜੇ ਕਿਹੜੇ ਨੰਬਰ ਜੋ 8 ਦੇ ਨਾਲ ਡਿਵਾਈਡ ਹੁੰਦੇ। ਕਲੀਅਰ ਦੇਖੋ ਬਈ ਅਸੀਂ ਇੱਕ ਨੰਬਰ ਲੈਣ ਲੱਗੇ ਆ, ਕੋਈ ਲੈ ਲਓ ਆਪਣੇ ਕੋਲ ਲੈ ਲੈਣੇ ਅਸੀਂ, ਹੈ ਨਾ ਕੋਈ ਨੰਬਰ ਲੈ ਲਓ, ਚਲੋ 79152 ਚਲੋ ਇਹ ਨੰਬਰ ਲੈ ਲੈਂਦੇ ਹਾਂ। ਦੇਖੋ 4 ਤੇ 8 ਦੀ ਡਿਵੀਜ਼ਿਬਿਲਟੀ ਜਿਹੜੀ ਸਾਡੇ ਕੋਲ ਆਲਮੋਸਟ ਕੀ ਹੈ ਸੇਮ ਆ, ਤਾਂ ਇੱਕ ਡਿਜਿਟ ਦਾ ਫਰਕ ਆ। ਕਰਨਾ ਬਿਲਕੁਲ ਉਵੇਂ ਜਿਵੇਂ ਅਸੀਂ 4 ਦਾ ਕੀਤਾ ਸੀ ਕਿ ਪਿਛਲੇ 2 ਡਿਜਿਟਸ ਜਿਹੜੇ ਸੀ ਉਹ 4 ਨਾਲ ਡਿਵੀਜ਼ੀਬਲ ਹੋਣੇ ਚਾਹੀਦੇ ਆ। ਇੱਥੇ ਕੀ ਆ ਪਿਛਲੇ 2 ਨਹੀਂ ਲੈਣ ਲੱਗੇ, ਹੁਣ ਅਸੀਂ ਪਿਛਲੇ 3 ਲੈਣ ਲੱਗੇ। ਅਗਰ ਪਿਛਲੇ 3 ਡਿਜਿਟ ਜਿਹੜੇ ਆ 8 ਨਾਲ ਡਿਵਾਈਡ ਹੁੰਦੇ ਆ ਦੈਨ ਸਾਡੇ ਕੋਲ ਇਹ ਸਾਰਾ ਨੰਬਰ ਇਹਦੇ ਨਾਲ ਕਿਹਦੇ ਨਾਲ ਡਿਵਾਈਡ ਹੋ ਜਾਏਗਾ 8 ਦੇ ਨਾਲ ਹੋ ਜਾਏਗਾ। ਸੋ ਹੁਣ ਅਸੀਂ ਚੈੱਕ ਕਰਦੇ ਆ ਜਿਹੜਾ ਸਾਡੇ ਕੋਲ 152 ਕੀ ਇਹ 8 ਦੇ ਨਾਲ ਡਿਵਾਈਡ ਹੁੰਦਾ, 8 ਦੇ ਨਾਲ ਡਿਵਾਈਡ ਹੁੰਦਾ ਕਿੰਨਾ ਆ ਗਿਆ ਸਾਡੇ ਕੋਲੇ 8 ਠੀਕ ਹੈ। 7 to 19 ਮਤਲਬ ਜਦੋਂ ਅਸੀਂ ਇਹਨੂੰ 8 ਤੇ ਡਿਵਾਈਡ ਕੀਤਾ 152 ਤਾਂ ਸਾਡੇ ਕੋਲ ਆਨਸਰ ਕੀ ਆ ਗਿਆ 19 ਮਤਲਬ ਇਹ ਡਿਵਾਈਡ ਇਹਦੇ ਨਾਲ ਹੋ ਗਿਆ। ਕਲੀਅਰ ਜੇ ਪਿਛਲੇ 3 ਡਿਜਿਟ ਜਿਹੜੇ ਆ 8 ਨਾਲ ਡਿਵਾਈਡ ਹੁੰਦੇ ਆ that means ਜਿਹੜਾ ਇਹ ਸਾਰੇ ਦਾ ਸਾਰਾ ਨੰਬਰ ਆ ਇਹ ਸਾਰੇ ਦਾ ਸਾਰਾ ਨੰਬਰ ਜਿਹੜਾ ਉਹ ਵੀ 8 ਦੇ ਨਾਲ ਡਿਵੀਜ਼ੀਬਲ ਹੋ ਜਾਏਗਾ। ਕਲੀਅਰ ਬਸ 4 ਚ ਅਸੀਂ ਪਿਛਲੇ 2 ਡਿਜਿਟ ਚੈੱਕ ਕੀਤੇ ਸੀ, ਇੱਥੇ ਅਸੀਂ ਪਿਛਲੇ 3 ਡਿਜਿਟ ਮਤਲਬ 100 ਪਲੇਸ ਜਿਹੜੀ ਆ ਸਾਡਾ ਸੈਂਕੜਾ ਜਿਹਨੂੰ ਅਸੀਂ ਪੰਜਾਬੀ ਚ ਕਹਿੰਦੇ ਆ ਇਕਾਈ ਦਹਾਈ ਸੈਂਕੜਾ ਤਿੰਨੋਂ ਅੰਕ ਚੱਕ ਕੇ ਉਹ ਜਿਹੜੇ ਆ ਤਿੰਨੋਂ ਅੰਕ ਉਹ ਅਗਰ ਜਿਹੜੇ ਡਿਵਾਈਡ ਹੋ ਰਹੇ 8 ਤੇ ਤਾਂ ਪੂਰੇ ਦਾ ਪੂਰਾ ਨੰਬਰ ਵੀ 8 ਤੇ ਡਿਵਾਈਡ ਹੋ ਜਾਏਗਾ। ਕਲੀਅਰ ਇੱਕ ਅਸੀਂ ਕੁਐਸਚਨ ਹੋਰ ਲੈਣੇ ਆ, ਹੋਰ ਲੈ ਲਓ ਇੱਕ ਕੁਐਸਚਨ ਕਿਹੜਾ ਲੈਣੇ ਆ, ਚਲੋ ਇਹ ਲੈਣੇ ਆਪਾਂ 5 7 3 4 8। ਕਲੀਅਰ ਇਹਨੂੰ ਚੈੱਕ ਕਰਦੇ ਆ ਅਸੀਂ ਕਿ 8 ਨਾਲ ਡਿਵਾਈਡ ਹੁੰਦਾ ਜਾਂ ਨਹੀਂ ਹੁੰਦਾ। ਦੇਖੋ ਵੀ ਕਰੋ ਡਿਵਾਈਡ ਫਿਰ ਪਿਛਲੇ 3 ਡਿਜਿਟ। ਸਭ ਤੋਂ ਪਹਿਲੀ ਕੰਡੀਸ਼ਨ ਪਿਛਲੇ 3 ਅਸੀਂ ਡਿਜਿਟ ਚੱਕਣੇ ਠੀਕ, ਇਹਨਾਂ ਨੂੰ ਅਸੀਂ ਚੈੱਕ ਕਰਕੇ ਦੱਸਦੇ ਹਾਂ ਜੇ ਇਹ ਤਿੰਨੋਂ ਡਿਜਿਟ ਜਿਹੜੇ ਆ 348 ਅਗਰ 8 ਤੇ ਡਿਵਾਈਡ ਹੋ ਗਿਆ ਤਾਂ ਸਾਰੇ ਦਾ ਸਾਰਾ ਨੰਬਰ ਵੀ 8 ਤੇ ਡਿਵਾਈਡ ਹੋ ਜਾਏਗਾ। ਚਲੋ ਵੀ ਚੈੱਕ ਕਰੋ ਇਹਨੂੰ 348 ਠੀਕ ਹੈ। ਕਿੰਨੇ ਚੈੱਕ ਕਰਨ ਲੱਗੇ ਅਸੀਂ 8 ਤੇ ਠੀਕ ਹੈ। 8 4 ਦਾ 32 2 ਠੀਕ ਹੈ 8 ਦਾ 24 ਕਿੰਨੇ ਬਚ ਗਏ 4 that means ਜਿਹੜਾ ਸਾਡਾ 348 ਆ ਇਹੀ 8 ਤੇ ਡਿਵਾਈਡ ਨਹੀਂ ਹੋ ਸਕਿਆ। that means ਜਿਹੜਾ ਸਾਡਾ ਸਾਰੇ ਦਾ ਸਾਰਾ ਨੰਬਰ ਆ 5 7 57 348 ਇਹ ਨੰਬਰ ਵੀ ਜਿਹੜਾ ਇਹਨੂੰ ਵੀ ਅਸੀਂ 8 ਤੇ ਡਿਵਾਈਡ ਨਹੀਂ ਕਰ ਸਕਦੇ। ਕਲੀਅਰ ਕਲੀਅਰ ਹੋ ਗਿਆ। ਹੁਣ ਮੈਂ ਤੁਹਾਨੂੰ ਤੁਹਾਡੇ ਲਈ ਇੱਕ ਕੁਐਸਚਨ ਦੇਣ ਲੱਗੀ ਆ, ਤੁਸੀਂ ਉਹਨੂੰ ਚੈੱਕ ਕਰਕੇ ਦੇਖੋ। 2 ਨੰਬਰ ਲੈਣੇ ਆਪਾਂ, 2 ਨੰਬਰ ਚੈੱਕ ਕਰੋ ਠੀਕ ਹੈ। ਇੱਕ ਤਾਂ ਲੈ ਲਓ 9364 ਲੈ ਲਓ, ਕੁਝ ਇੱਕ ਹੋਰ ਲੈ ਲਓ ਕੋਈ ਥੋੜਾ ਵੱਡਾ ਲੈ ਲਈਏ ਨਾ 136976। ਅਗਰ ਇਹ ਨੰਬਰ ਜਿਹੜੇ ਹੈਗੇ ਦੋ ਤੁਸੀਂ ਚੈੱਕ ਕਰਨੇ ਆ, ਅਗਰ ਤੁਸੀਂ ਇਹਨਾਂ ਨੂੰ ਸੋਲਵ ਕਰਦੇ ਹੋ ਤੁਸੀਂ ਇਹਨਾਂ ਦੇ ਆਨਸਰ ਹੋ ਸਕਦੇ ਡਿਵੀਜ਼ੀਬਲ ਜਾਂ ਨਹੀਂ ਹੋ ਸਕਦੇ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣੇ ਆ। ਕਲੀਅਰ ਹੁਣ ਅਸੀਂ ਚੈੱਕ ਕਰਦੇ ਆ 9 ਤੁਸੀਂ ਕੁਐਸਚਨ ਲੈਣੇ ਆ 9 ਤੇ ਚੈੱਕ ਕਰਨ ਵਾਸਤੇ ਕੋਈ ਨੰਬਰ ਲੈਣੇ ਅਸੀਂ। ਚਲੋ ਅਸੀਂ ਇਹ ਨੰਬਰ ਲੈ ਲਿਆ 403 65403 ਇਹਨੂੰ ਚੈੱਕ ਕਰਦੇ ਆ ਕਿ ਇਹ 9 ਤੇ ਡਿਵਾਈਡ ਹੁੰਦਾ ਜਾਂ ਨਹੀਂ। ਦੇਖੋ ਵੀ ਜਿਸ ਤਰ੍ਹਾਂ 3 ਦੀ ਅਸੀਂ ਡਿਵੀਜ਼ੀਬਿਲਟੀ ਚੈੱਕ ਕੀਤੀ ਸੀ, ਕੀ ਚੈੱਕ ਕੀਤਾ ਸੀ ਕਿ ਸਾਰੇ ਦੇ ਸਾਰੇ ਡਿਜਿਟ ਅਸੀਂ ਉਹਨਾਂ ਨੂੰ ਅਸੀਂ ਐਡ ਕੀਤਾ ਸੀ। ਅਗਰ ਉਹਨਾਂ ਦਾ ਸਮ ਜਿਹੜਾ ਸੀ ਉਹ 3 ਨਾਲ ਡਿਵਾਈਡ ਹੁੰਦਾ ਸੀ ਤਾਂ ਅਸੀਂ ਪੂਰੇ ਦਾ ਪੂਰਾ ਨੰਬਰ ਦੱਸ ਸਕਦੇ ਸੀ ਕਿ ਉਹ 3 ਨਾਲ ਡਿਵਾਈਡ ਹੋ ਜਾਏਗਾ। ਬਿਲਕੁਲ 3 ਦੀ ਤਰ੍ਹਾਂ ਹੀ 9 ਵਾਲਾ ਇਹਦੇ ਵੀ ਅਸੀਂ ਸਾਰੇ ਦੇ ਸਾਰੇ ਡਿਜਿਟ ਚੱਕ ਲੈਣੇ, ਜਿੰਨੇ ਵੀ ਡਿਜਿਟ ਹੈਗੇ ਆ 6 ਨੂੰ ਐਡ ਕਰ ਲੈਣਾ 5 4 0 3। ਕਲੀਅਰ ਅਸੀਂ ਇਹਨਾਂ ਨੂੰ ਐਡ ਕੀਤਾ, ਦੇਖੋ ਕੀ ਬਣਿਆ
11 15 ਤੇ 3 18 ਸੋ ਇਹਨਾਂ ਦਾ ਸਮ ਕਿੰਨਾ ਆ ਗਿਆ 18 ਆ ਗਿਆ। ਅਗਰ ਇਹਨਾਂ ਦਾ ਸਮ ਜਿਹੜਾ ਉਹ 9 ਨਾਲ ਡਿਵੀਜ਼ੀਬਲ ਹੈ ਬਿਲਕੁਲ ਉਸੇ ਤਰ੍ਹਾਂ ਜਿਸ ਤਰ੍ਹਾਂ 3 ਸੀ, ਅਗਰ ਇਹਨਾਂ ਦਾ ਸਮ 9 ਨਾਲ ਡਿਵੀਜ਼ੀਬਲ ਹੈ ਤਾਂ ਇਹ ਨੰਬਰ ਵੀ ਪੂਰੇ ਦਾ ਪੂਰਾ ਕੀ ਹੋਏਗਾ 9 ਨਾਲ ਡਿਵੀਜ਼ੀਬਲ ਹੋਏਗਾ। ਦੇਖੋ 18 9 ਦੇ ਟੇਬਲ ਚ ਆਉਂਦਾ, ਦੈਟ ਮੀਨਸ ਇਹ 9 ਨਾਲ ਡਿਵੀਜ਼ੀਬਲ ਹੈ ਹਨਾ। 9 2 ਦਾ ਕੀ ਹੁੰਦਾ ਸਾਡੇ ਕੋਲ 18, ਦੈਟ ਮੀਨਸ ਹੁਣ ਸਾਡੇ ਕੋਲ 18 ਜਿਹੜਾ ਹੈ ਉਹ 9 ਦੇ ਨਾਲ ਡਿਵਾਈਡ ਹੋ ਜਾਂਦਾ। ਇਸ ਕਰਕੇ ਅਸੀਂ ਕਹਿ ਸਕਦੇ ਕਿਹੜਾ ਪੂਰੇ ਦਾ ਪੂਰਾ ਨੰਬਰ ਹੈ ਸਾਡੇ ਕੋਲ ਕਿਹੜੇ ਵਾਲਾ ਇਹ ਵਾਲਾ 65403 ਇਹ ਵੀ 9 ਦੇ ਨਾਲ ਡਿਵਾਈਡ ਹੋ ਜਾਏਗਾ। ਕਲੀਅਰ? ਇਸ ਨੂੰ ਵੀ ਅਸੀਂ ਡਿਵਾਈਡ ਕਰਕੇ ਆਨਸਰ ਲਿਖ ਸਕਦੇ ਹਾਂ। ਇੱਕ ਕੁਐਸਚਨ ਹੋਰ ਲਿਖੋ, ਹੁਣ ਉਹਦੀ ਵੀ ਡਿਵੀਜ਼ੀਬਿਲਟੀ ਚੈੱਕ ਕਰਦੇ ਆਪਾਂ। ਇੱਕ ਸਟੇਟਮੈਂਟ ਹੋਰ ਲਿਖੋ। ਚਲ ਇੱਕ ਨੰਬਰ ਲਿਖਦੇ ਹਾਂ ਅਸੀਂ 81326 ਇਹਦੀ ਡਿਵੀਜ਼ੀਬਿਲਟੀ ਚੈੱਕ ਕਰਦੇ ਹਾਂ। ਕਲੀਅਰ? ਚਲੋ ਇਹਨਾਂ ਨੂੰ ਐਡ ਕਰੋ 8 1 3 2 6 ਕਿੰਨਾ ਬਣੇ ਐਡ ਕਰਕੇ ਵੀ ਦੇਖੋ 9 3 12 ਤੇ 2 14 14 ਤੇ 6 ਕਿੰਨਾ ਹੋ ਗਿਆ ਸਾਡੇ ਕੋਲ 20 ਆ। ਕੀ 29 ਨਾਲ ਡਿਵਾਈਡ ਹੁੰਦਾ? ਕੀ 29 ਦੇ ਟੇਬਲ ਚ ਆਉਂਦਾ? ਬਿਲਕੁਲ ਨਹੀਂ ਆਉਂਦਾ। ਅਸੀਂ ਇਹਨੂੰ ਡਿਵਾਈਡ ਨਹੀਂ ਕਰ ਸਕਦੇ। ਸਾਡੇ ਕੋਲ 20 ਜਿਹੜਾ ਉਹ 9 ਨਾਲ ਡਿਵੀਜ਼ੀਬਲ ਨਹੀਂ ਹੈ, ਇਸ ਕਰਕੇ ਸਾਡਾ ਜੋ ਨੰਬਰ ਆ ਇਹ ਵਾਲਾ ਕਲੀਅਰ ਜਿਹੜਾ ਨੰਬਰ ਸਾਡੇ ਕੋਲ 81326 81326 ਇਹ ਨੰਬਰ ਵੀ 9 ਦੇ ਨਾਲ ਡਿਵੀਜ਼ੀਬਲ ਨਹੀਂ। ਕਲੀਅਰ? ਮੈਂ ਇੱਕ ਤੁਹਾਡੇ ਲਈ ਕੁਐਸਚਨ ਦਿੰਨੀ ਆ, ਤੁਸੀਂ ਚੈੱਕ ਕਰਿਓ ਵੀ ਇਹ 9 ਨਾਲ ਡਿਵੀਜ਼ੀਬਲ ਹੈ ਜਾਂ ਨਹੀਂ। ਕੋਈ ਲੈ ਲਓ 2 3 5 8 ਇਹ ਨੰਬਰ ਨੂੰ ਚੈੱਕ ਕਰਿਓ ਕਿ 9 ਨਾਲ ਡਿਵੀਜ਼ੀਬਲ ਹੈ ਜਾਂ ਨਹੀਂ ਔਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਕਲੀਅਰ? ਹੁਣ ਅਸੀਂ ਚੈੱਕ ਕਰਦੇ ਹਾਂ 10 ਦੇ ਨਾਲ ਡਿਵੀਜ਼ੀਬਿਲਟੀ। 10 ਦੇ ਨਾਲ ਵੀ ਡਿਵੀਜ਼ੀਬਿਲਟੀ ਬਹੁਤ ਆਸਾਨ ਹੈ, ਜਿਸ ਤਰ੍ਹਾਂ 5 ਨਾਲ ਕੀਤੀ ਆ ਉਸ ਤਰ੍ਹਾਂ ਦੀ ਹੀ ਸਾਡੇ ਕੋਲੇ 10 ਨਾਲ ਆ। 10 ਨਾਲ ਉਸ ਤੋਂ ਵੀ ਆਸਾਨ ਹੈ। ਕਿਉਂ? ਕਿਉਂਕਿ ਅਸੀਂ 10 ਨਾਲ ਡਿਵੀਜ਼ੀਬਿਲਟੀ ਚੈੱਕ ਕਰਨ ਲੱਗੇ ਸਿਰਫ ਅਸੀਂ ਇਹ ਦੇਖਣਾ ਕਿ ਜੋ ਸਾਡਾ ਇਕਾਈ ਦਾ ਅੰਕ ਆ ਕੀ ਉਹ 0 ਹੈ। ਇਕਾਈ ਦਾ ਅੰਕ ਜਿਹੜਾ ਸਾਡੇ ਕੋਲੇ ਵਨਸ ਡਿਜਿਟ ਆ ਸਾਡੇ ਕੋਲੇ ਕੀ ਉਹ 0 ਹੈ। ਅਗਰ ਉਹ 0 ਹੈ, ਸਿਰਫ 0 ਹੋਣਾ ਚਾਹੀਦਾ ਹੋਰ ਕੁਝ ਨਹੀਂ, 0 ਹੈ। ਅਗਰ ਉਹ 0 ਹੈ ਤਾਂ ਨੰਬਰ 10 ਨਾਲ ਡਿਵਾਈਡ ਹੋ ਜਾਏਗਾ। ਅਸੀਂ ਹੁਣ ਇਹਨੂੰ ਦੇਖੋ ਇਹਦੇ ਵਿੱਚ ਕੁਝ ਸੋਲਵ ਕਰਨ ਵਾਲਾ ਤਾਂ ਹੈ ਨਹੀਂ, ਕਿਸੇ ਨੂੰ ਡਿਵਾਈਡ ਮਲਟੀਪਲਾਈ ਤਾਂ ਕਰਨਾ ਨਹੀਂ। ਸੋ ਅਸੀਂ ਕਾਫੀ ਸਾਰੇ ਨੰਬਰ ਲੈਣੇ ਆ, ਸੋ ਉਹਨਾਂ ਤੋਂ ਦੇਖ ਕੇ ਦੱਸਦੇ ਆ ਵੀ ਕਿਹੜੇ ਇਹਨਾਂ ਚੋਂ 10 ਨਾਲ ਡਿਵੀਜ਼ੀਬਲ ਹੈ ਜਾਂ ਨਹੀਂ। ਚਲੋ ਲਓ ਨੰਬਰ ਲੈਣੇ ਆ ਅਸੀਂ। ਨੰਬਰ ਲੈ ਲਿਆ ਸੀ 103 ਲੈ ਲਓ, 230 ਲੈ ਲਓ, ਜੋ ਮਰਜ਼ੀ ਲੈ ਲਓ ਹੈ ਨਾ। 50 ਹੋ ਗਿਆ, 273 ਹੋ ਗਿਆ, ਇੰਨੇ ਕੁ ਨੰਬਰ ਲੈਣੇ ਆ ਅਸੀਂ। ਠੀਕ ਹੈ, ਛੋਟੇ ਨੰਬਰ। ਹੁਣ ਇਹਨਾਂ ਦਾ ਅਸੀਂ ਇਕਾਈ ਦਾ ਅੰਕ ਦੇਖਣਾ ਵਨਸ ਪਲੇਸ। ਕੀ ਇਹ 0 ਹੈ? ਨਹੀਂ, ਦੈਟ ਮੀਨਸ ਇਹ 10 ਨਾਲ ਡਿਵਾਈਡ ਨਹੀਂ ਹੁੰਦਾ। ਕੀ ਇਹਦੀ ਇਕਾਈ ਦਾ ਅੰਕ 0 ਹੈ? ਯੈਸ ਹੈ, ਇਹ ਨੰਬਰ 10 ਨਾਲ ਡਿਵਾਈਡ ਹੋ ਜਾਏਗਾ। ਕੀ ਇਸ ਦਾ ਇਕਾਈ ਦਾ ਅੰਕ 0 ਹੈ? ਯੈਸ, ਇਹ ਵੀ ਨੰਬਰ 10 ਨਾਲ ਡਿਵਾਈਡ ਹੋ ਜਾਏਗਾ। ਕੀ ਇਸ ਦਾ ਇਕਾਈ ਦਾ ਅੰਕ 0 ਹੈ? ਨੋ, ਤਾਂ 3 ਹੈ। ਕਲੀਅਰ? ਇਹਦਾ ਮਤਲਬ ਇਹ 10 ਨਾਲ ਮਲਟੀਪਲਾਈ ਨਹੀਂ, ਮਤਲਬ ਇਹ ਨੰਬਰ ਜਿਹੜਾ 10 ਨਾਲ ਮਲਟੀਪਲਾਈ ਨਹੀਂ ਹੋਇਆ ਦੈਟ ਮੀਨਸ ਇਹ 10 ਨਾਲ ਡਿਵਾਈਡ ਵੀ ਨਹੀਂ ਹੋਏਗਾ। ਤਾਂ ਅਸੀਂ ਲਾਸਟ ਡਿਜਿਟ ਚੈੱਕ ਕੀਤਾ, ਅਗਰ ਲਾਸਟ ਡਿਜਿਟ ਸਾਡਾ 0 ਹੈ, ਸਿੰਪਲ, ਵੈਰੀ ਸਿੰਪਲ। ਅਗਰ ਲਾਸਟ ਡਿਜਿਟ 0 ਹੈ ਦੈਨ ਇਹ ਨੰਬਰ ਵੀ ਸਾਡੇ ਕੋਲ 10 ਨਾਲ ਡਿਵੀਜ਼ੀਬਲ ਹੋਣਗੇ, ਅਦਰਵਾਈਜ਼ ਨਹੀਂ। ਕਲੀਅਰ? ਹੁਣ ਇਹ ਸਾਡੇ ਕੋਲ 11 ਨਾਲ ਡਿਵੀਜ਼ੀਬਿਲਟੀ, ਉਹਨੂੰ ਅਸੀਂ ਚੈੱਕ ਕਰਦੇ ਹਾਂ। ਲਾਸਟ ਹੈ ਸਾਡੇ ਕੋਲ 11 ਦੇ ਨਾਲ। ਦੇਖੋ ਕਿਹੜੇ ਕਿਹੜੇ ਨੰਬਰ 11 ਨਾਲ ਡਿਵਾਈਡ ਹੁੰਦੇ। ਠੀਕ, ਅਸੀਂ ਕੋਈ ਨੰਬਰ ਲੈ ਲਿਆ 90, ਇਹ ਨੰਬਰ ਲੈ ਲਿਆ। ਇਹਦੀ ਅਸੀਂ ਡਿਵੀਜ਼ੀਬਿਲਟੀ ਚੈੱਕ ਕਰਦੇ ਆ ਕਿਹਦੇ ਨਾਲ? 11 ਦੇ ਨਾਲ। ਦੇਖੋ ਵੀ ਤੁਸੀਂ ਕੀ ਕਰਨਾ, ਇਸ ਨੂੰ ਥੋੜਾ ਖੁੱਲਾ ਕਰਕੇ ਲਿਖੋ। ਠੀਕ ਹੈ, ਇਹਦੇ ਇੱਕ ਇੱਕ ਡਿਜਿਟ ਛੱਡ ਕੇ ਨੰਬਰ ਅੰਡਰਲਾਈਨ ਕਰੋ, ਪਿੱਛੋਂ ਸ਼ੁਰੂ ਕਰ ਲਓ। ਠੀਕ ਹੈ, ਪਿਛਲੇ ਪਾਸੋਂ ਸ਼ੁਰੂ ਕਰਦੇ ਆ ਅਸੀਂ ਇੱਕ ਇੱਕ ਡਿਜਿਟ ਛੱਡ ਕੇ ਨੰਬਰ ਅਸੀਂ ਲੈ ਲਏ। ਇਹ ਆਇਆ ਸਾਡੇ ਕੋਲ 9, ਦੂਜਾ 7, ਤੀਜਾ 8। ਉਸ ਤੋਂ ਬਿਨਾਂ ਜਿਹੜੇ ਬਾਕੀ ਬਚ ਗਏ ਉਹਨਾਂ ਨੂੰ ਲੱਗ ਲੈ ਲਓ। ਬਾਕੀ ਕਿਆ ਹੈ 0 ਤੇ 2 ਆ ਗਿਆ। ਹੁਣ ਅਸੀਂ ਇਹਨਾਂ ਨੂੰ ਸਮ ਕਰਨਾ। ਇਸ ਜਿਹੜੇ ਇਹ ਡਿਜਿਟ ਲਏ 9, ਇਹਨਾਂ ਨੂੰ ਲੱਗ ਦਾ ਸਮ ਕਰੋ। ਕਿੰਨਾ ਬਣਿਆ ਸਾਡੇ ਕੋਲ? ਇਹਦਾ ਸਮ ਕਰਨ ਤੋਂ ਬਾਅਦ ਇਹਦਾ ਸਮ ਕਰਨ ਤੋਂ ਬਾਅਦ ਸਾਡੇ ਕੋਲ ਬਣ ਗਿਆ 24 ਬਣ ਗਿਆ। ਇਹਨਾਂ ਦੋਨਾਂ ਦਾ ਸਮ ਕਰੋ 0 ਤੇ 2 ਦਾ। 0 ਤੇ 2 ਦਾ ਕਿੰਨਾ ਬਣਿਆ ਸਾਡੇ ਕੋਲ? 2 ਬਣ ਗਿਆ। ਠੀਕ ਹੈ, ਇਹਦਾ ਸਮ ਇਹ ਬਣ ਗਿਆ, ਇਹਨਾਂ ਦਾ ਸਮ ਇਹ ਬਣ ਗਿਆ। ਹੁਣ ਇਹਨਾਂ ਦੋਨਾਂ ਨੂੰ ਮਾਈਨਸ ਕਰੋ 24 ਤੇ 2 ਕਿੰਨਾ ਆਇਆ ਆਂਸਰ? ਸਾਡੇ ਕੋਲ ਆਂਸਰ ਆਇਆ 22।
कि ये 22 जो आया वो साडे कोल 11 ਨਾਲ डिविजिबल है यस ਅਸੀਂ 11 ਦੇ ਟੇਬਲ ਚ ਆਉਂਦਾ 22 दैट मींस ये साडे कोल ਜਿਹੜਾ 22 आया 22 ਕੀ ਆ डिविजिबल बाय 11 क्लियर इस करके ਜਿਹੜਾ ਪੂਰੇ ਦਾ ਪੂਰਾ ਇਹ ਨੰਬਰ ਆ ਇਹ ਵੀ डिविजिबल बाय ਕੀ ਆ 11 क्लियर क्लियर ਅਸੀਂ ਕੁਝ ਨਹੀਂ ਕੀਤਾ ਅਸੀਂ ਸਾਰੇ ਡਿਜਿਟ ਥੋੜੇ ਖੁੱਲੇ ਕਰਕੇ ਲਿਖ ਲਏ ਉਹਨਾਂ ਦੇ ਵਿੱਚੋਂ ਇੱਕ ਇੱਕ ਡਿਜਿਟ ਛੱਡ ਕੇ ਚੱਕ ਲਏ ਅਸੀਂ ਠੀਕ ਹੈ ਜਿਹੜੇ ਅਸੀਂ ਚੱਕੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਅਲੱਗ-ਅਲੱਗ ਪਲੱਸ ਕੀਤਾ ਐਡ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਸਮ ਆਇਆ ਸੀ ਉਹਨਾਂ ਨੂੰ ਆਪਸ ਵਿੱਚ ਮਾਈਨਸ ਕਰਨਾ ਇਹਦਾ ਸਮ ਜੋ ਆਇਆ 9 7 8 ਦਾ ਸਮ ਆਇਆ 24 ਔਰ 0 ਤੇ 2 ਦਾ ਸਮ ਆਇਆ 2 ਜਿਹੜਾ ਇਹ ਸਮ ਆਇਆ ਇਹ ਦੋਨਾਂ ਨੂੰ ਕੀ ਕਰਤਾ ਸੀ ਮਾਈਨਸ ਕਰਿਆ ਤਾਂ ਸਾਡੇ ਕੋਲ ਜੋ ਨੰਬਰ ਆਇਆ ਅਗਰ ਉਹ ਨੰਬਰ 11 ਨਾਲ डिविजिबल है ਤਾਂ ਸਾਰਾ ਨੰਬਰ ਵੀ 11 ਨਾਲ डिविजिबल ਹੋਏਗਾ ਕਲੀਅਰ ਚਲੋ ਇੱਕ ਨੰਬਰ ਹੋਰ ਲੈਣੇ ਅਸੀਂ ਹੁਣ ਇੱਕ ਨੰਬਰ ਹੋਰ ਲੈ ਕੇ ਉਹਨੂੰ ਚੈੱਕ ਕਰਦੇ ਕਿ 11 ਨਾਲ डिविजिबल ਹੈ ਕਿ ਨਹੀਂ ਹੈ 8 6 3 4 2 3 ਠੀਕ ਹੈ ਇਹਦੇ ਅਸੀਂ ਇੱਕ ਇੱਕ ਡਿਜਿਟ ਛੱਡ ਕੇ ਨੰਬਰ ਚੱਕ ਲਏ ਚੱਕ ਲਓ ਵੀ 6 4 3 ਇਹਨਾਂ ਨੂੰ ਲੱਗ ਐਡ ਕਰਤਾ ਬਾਕੀ ਜੋ ਬਚ ਕੇ 8 3 2 ਇਹਨਾਂ ਨੂੰ ਲੱਗ ਕਰਤਾ ਇਹ ਕਿੰਨਾ ਹੋ ਗਿਆ 13 ਇਹ ਜਿਹੜੇ ਕੀ ਨੇ 8 3 2 ਇਹ ਕਿੰਨੇ ਹੋ ਗਏ ਇਹ ਵੀ 13 ਹੋ ਗਏ ਹੁਣ ਇਹਨਾਂ ਦਾ ਅਸੀਂ ਚਲੋ ਮਾਈਨਸ ਕੀਤਾ ਸੀ ਹਨਾ तो आंसर की बनया साडे कोले 0 की 0 11 ਦਾ ਡਿਵੀਜ਼ੀਬਲ ਹੈ ਯੈਸ 0 ਨੂੰ ਅਸੀਂ ਕਿਸ ਨਾਲ ਵੀ ਡਿਵਾਈਡ ਕਰ ਸਕਦੇ ਹਾਂ 0 ਨੂੰ ਅਸੀਂ 11 ਦੇ ਨਾਲ ਵੀ ਡਿਵਾਈਡ ਕੀਤਾ ਤਾਂ ਆਨਸਰ ਕੀ ਆਇਆ 0 ਆਨਸਰ ਤਾਂ ਆਇਆ ਨਾ ਕੀ ਆਇਆ ਆਨਸਰ 0 ਮਤਲਬ ਦੋਨੋਂ ਅਸੀਂ ਕੀ ਕੀਤਾ ਸੀ ਡਿਵਾਈਡ ਕਰਕੇ ਆਨਸਰ ਕੀ ਆਇਆ 0 ਤਾਂ ਵੀ ਨੰਬਰ ਕੀ ਆ 11 ਦੇ ਨਾਲ ਡਿਵੀਜ਼ੀਬਲ ਹੈ ਕਿਉਂਕਿ 0 ਤਾਂ ਕਿਸੇ ਨਾਲ ਵੀ ਡਿਵੀਜ਼ੀਬਲ ਹੈ ਹਰ ਇੱਕ ਨੰਬਰ ਦੇ ਨਾਲ ਜਿਹੜੀ 0 ਆ डिविजिबल है किसी भी नंबर ना से 0 ਨੂੰ ਡਿਵਾਈਡ ਕਰਦੇ ਆ ਤਾਂ ਆਨਸਰ ਕੀ ਆਉਂਦਾ 0 ਕਲੀਅਰ ਦੇਖੋ ਇਹ ਨਹੀਂ ਕਹਿਣਾ ਵੀ ਸਾਡੀ 0 ਆ ਗਈ ਇਹਨਾਂ ਦਾ ਦੋਨੋਂ ਦਾ ਜਦੋਂ ਅਸੀਂ ਮਾਈਨਸ ਕੀਤਾ ਤਾਂ ਆਨਸਰ 0 ਆਇਆ ਨਹੀਂ ਇਹ ਨਹੀਂ ਸਮਝਣਾ ਕਿਉਂਕਿ 0 ਵੀ ਡਿਵੀਜ਼ੀਬਲ ਸੋ 0 ਕੀ ਆ 11 ਦਾ ਡਿਵੀਜ਼ੀਬਲ ਹੋ ਗਿਆ दैट मींस ਇਹ ਸਾਰੇ ਦਾ ਸਾਰਾ ਨੰਬਰ ਜੋ ਸਾਡੇ ਕੋਲ ਆਇਆ ਇਹ ਵੀ ਕੀ ਆ ਇਹ ਨੰਬਰ ਵੀ ਕੀ ਆ ਸਾਡੇ ਕੋਲੇ 11 ਦੇ ਨਾਲ ਡਿਵੀਜ਼ੀਬਲ ਹੈ ਕਲੀਅਰ ਇਹ ਭਲੇਖਾ ਨਹੀਂ ਖਾਣਾ ਵੀ ਜੇ 0 ਆ ਗਿਆ ਤਾਂ ਫਿਰ ਇਹ ਤਾਂ ਡਿਵਾਈਡ ਨਹੀਂ ਹੋ ਰਿਹਾ ਨੇ ਸੋ ਇੱਕ ਕੁਐਸਚਨ ਤੁਹਾਡੇ ਲਈ ਛੱਡਣ ਜਾ ਰਹੀ ਹਾਂ ਮੈਂ ਇਹਨੂੰ ਚੈੱਕ ਕਰਕੇ ਦੇਖੋ ਵੀ ਇਹ 11 ਨਾਲ ਡਿਵਾਈਡ ਹੁੰਦਾ ਜਾਂ ਨਹੀਂ ਹੁੰਦਾ ਦੋ ਲੈਣੇ ਦੋ ਨੰਬਰ ਆਪਾਂ 3 4 4 3 3 4 ਇੱਕੋ ਲੈ ਲਓ 8 3 7 2 1 ਕਲੀਅਰ ਇਹਨਾਂ ਨੂੰ ਚੈੱਕ ਕਰਕੇ ਦੇਖੋ ਵੀ ਕੀ ਇਹ ਦੋਨੋਂ 11 ਨਾਲ ਡਿਵਾਈਡ ਹੋ ਰਹੇ ਆ ਜਾਂ ਨਹੀਂ इस तरह से डिविजिबिलिटी चेक कर सकते हैं जिस तरह से प्राइम फैक्टर्स बनाए थे ना ਉਹਦੇ ਵਿੱਚ डिवाइड करके देख रहे ਸੀ ਇਦਾਂ ਦੇਖਿਆ ਸੀ ਨਾ ਅਸੀਂ ਫਿਰ ਚੈੱਕ ਕਰ ਰਹੇ ਸੀ 2 ਨਾਲ ਡਿਵਾਈਡ ਹੁੰਦਾ ਕਿ ਨਹੀਂ ਹੈਗਾ 3 ਨਾਲ ਡਿਵਾਈਡ ਹੁੰਦਾ ਕਿ ਨਹੀਂ ਹੁੰਦਾ ਤਾਂ ਉਸ ਟਾਈਮ ਇਹ ਬਹੁਤ ਯੂਜ਼ ਅਸੀਂ ਕਰ ਸਕਦੇ ਹਾਂ ਮਨੋ ਤੇ ਡਿਵਿजिबिलिटी ਜਿਹੜੀ ਆ ਬਹੁਤ ਯੂਜ਼ਫੁਲ ਹੁੰਦੀ ਹੈ ਉਸ ਟਾਈਮ ਉਹਦੇ ਵਿੱਚ ਅਸੀਂ ਬਿਨਾਂ ਦੇਖੇ ਦੱਸ ਸਕਦੇ ਵੀ 2 ਨਾਲ ਡਿਵਾਈਡ ਹੋਏਗਾ ਕਿ ਨਹੀਂ ਹੋਏਗਾ ਜੇ ਹੋਏਗਾ ਤਾਂ ਸਿੱਧਾ ਡਿਵਾਈਡ ਕਰ ਦੇਣਾ ਅਸੀਂ ਚੈੱਕ ਕਰਨ ਦੀ ਲੋੜ ਨਹੀਂ ਵੀ ਹੁੰਦਾ ਜਾਂ ਨਹੀਂ ਹੁੰਦਾ ਸਿੱਧਾ ਡਿਵਾਈਡ ਇਸ ਤਰ੍ਹਾਂ ਅਸੀਂ 2 ਤੋਂ ਲੈ ਕੇ 11 ਤੱਕ ਇਸ ਵੀਡੀਓ ਵਿੱਚ ਜੋ ਡਿਵਿजिबिलिटी ਚੈੱਕ ਕੀਤੀ 12 ਤੋਂ ਲੈ ਕੇ 20 ਤੱਕ ਅਸੀਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ ਇੱਕ ਪਾਰਟ ਇਹਦਾ ਹੋਰ ਹੋਏਗਾ ਕਲੀਅਰ ਉਹਦੇ ਵਿੱਚ ਵੀ ਅਸੀਂ ਇਸ ਤਰ੍ਹਾਂ ਇਹਨਾਂ ਨੂੰ ਸੋਲਵ ਕਰਕੇ ਦਿਖਾਂਗੇ ਤੇ ਕੁਝ ਕੁਐਸਚਨ ਤੁਸੀਂ ਸੋਲਵ ਕਰੋਗੇ ਕੁਝ ਮੈਂ ਕਰਾਂਗੀ ਤੇ ਤੁਹਾਨੂੰ ਇਹ ਟੌਪਿਕ ਬਿਲਕੁਲ ਕਲੀਅਰ ਹੋ ਜਾਏਗਾ ਅਗਰ ਵੀਡੀਓ ਅੱਛੀ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਤੇ ਕਮੈਂਟ ਕਰੋ ਥੈਂਕ ਯੂ